ਮੇਦਰਮੈਨ ਤੱਕ ਦਾ ਵੀ ਪਿਆਉਣ ਵਾਲਾ ਪ੍ਰਦੀਪ ਅੱਜ ਕਦੇ ਮੁੰਡਿਆਂ ਨੇ ਧਾਰਾ ਮੰਗਿਆ ਹੋਇਆ ਹੈ, ਨਾਲ ਮੁੰਡਾ ਕਦੇ ਸਰਦੀ ਆ ਬੱਲੂ ਵਾਲੀ ਵਾਲਾ, ਨਾਲ ਰੁਪਿੰਦਰ ਆ ਤੁਲਸੀਆ ਔਰ ਸਿਰਕ ਦੇ ਚਰਚੇ ਦੇ ਡਿੜ ਤੇ ਜੱਗ ਖੇਡਦਾ ਬੱਲੂਆਣ ਦੀ ਧਰਤੀ ਦਾ, ਕਹਿੰਦੇ ਇੱਕ ਵੱਡਾ ਸੈੱਟ ਬਣਿਆ ਹੋਇਆ ਹੈ। ਔਰ ਦੂਜੇ ਪਾਸੇ ਰਾਮਕੋਟ ਦੀ ਟੀਮ ਇਹਨਾਂ ਪਿੰਡਾਂ ਦੀ ਕਹਿੰਦੇ ਇੱਕ ਵਧੀਆ ਟੀਮ ਬਣ ਕੇ ਉੱਠੀ ਹੈ। ਵੱਡੀ ਮਿਹਨਤ ਹੈ ਮੁੰਡਿਆਂ ਦੀ ਹੈ ਵੀ ਮਿਹਨਤ ਮੁੱਠੀ ਦੇ ਵਿੱਚ ਗੁੰਦੀ ਹੈ, ਮਸਲ ਨਹੀਂ ਬਣਦੇ ਖਾ ਕੇ ਬੂੰਦੀ ਹੈ, ਛੋਲੇ ਚੱਪੇ ਪਾਪਜ ਕੁੰਡੀ ਤੇ ਛਾਤੀ ਮਿਣਦੇ ਫੀਤੇ ਨਾ। ਆਓ ਜੱਟ ਦੇ ਜ਼ੋਰ ਨੂੰ ਕਿਹੜਾ ਮੰਨੇ ਆ, ਜੇ ਬਾਹਰ ਗਰੋਂਦੋਂ ਕੀਤੇ ਨਾ, ਜੱਟ ਦੇ ਜ਼ੋਰ ਨੂੰ ਕਿਹੜਾ ਮੰਨੇ ਆ, ਜੇ ਬਾਹਰ ਗਰੋਂਦੋਂ ਕੀਤੇ ਨਾ। ਲਓ ਸਾਹਮਣੇ ਪਹਿਲੇ ਨੰਬਰ ਦੇ ਮੇਰੇ ਮਿੱਤਰੋ ਆਹ ਮੁੰਡਿਆਂ ਦੀ ਆਖਾ ਹੈ, ਪਹਿਲਾਂ ਕੌਣ ਜੋੜਦਾ ਹੈ, ਪਰ ਸਾਹਮਣੇ ਜੱਗ ਕਰ ਗਿਆ ਗਲਤੀ ਹੈ। ਔਰ ਸਫਲਤਾ ਜਿਹੜੀ ਰਾਮਕੋਟ ਦੀ ਟੀਮ ਦੇ ਖਾਤੇ ਵਿੱਚ ਜਾ ਜੁੜ ਗਈ ਹੈ। ਅੱਜ ਢਾਕੇ ਦਾ ਪਿੰਡ ਹੈ ਰਾਮਕੋਟ, ਇਹਨਾਂ ਪਿੰਡਾਂ ਦੇ ਵਿੱਚ ਮੇਰੇ ਮਿੱਤਰੋ ਇੱਕ ਵਿਲੱਖਣਤਾ ਹੈ ਵੀ ਵਾਲੀਬਾਲ ਦੀ ਪੁਰਾਣੀ ਟੀਮ ਤੁਰੀ ਆਉਂਦੀ ਹੈ, ਪਰ ਪਹਿਲਾ ਨੰਬਰ ਜੋੜ ਕੇ ਮੁੰਡਿਆਂ ਨੇ ਆਪਣੇ ਰਾਦੇ ਜਿਹੜੇ ਰਸਤੇ ਨੇ ਇੱਕ ਤੇ ਜੀਰੋ ਦੀ ਟੱਕਰ ਹੈ। ਲਾਓ ਸਾਹਮਣੇ ਦੇ ਪਾਸੇ ਕਦੇ ਜੀਰੋ ਦੀ ਟੱਕਰ, ਆਓ ਬੱਲੇ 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 ਬੱਲੇ, ਖੇਡ ਦੇ ਮੈਦਾਨ ਦੇ ਅੰਦਰ ਇੱਕ ਦੀ ਜੀਰੋ ਦੀ ਟੱਕਰ। ਹੁਣ ਸਰਵਿਸਾਂ ਚੇਂਜ ਹੋਈਆਂ ਹੈ, ਹੀਰਾਮਨ ਮਾਸਟਰ ਦਾ ਵੱਡਾ ਨਾਮ ਹੈ ਔਰ ਅਨਿਲ ਰਣਵੀਰ ਨਾਲ ਦੀ ਨਾਲ ਸ਼ੇਅਰ ਕਰੀ ਚਲੋ ਸਾਰੇ ਭਰਾ ਕੇ ਕਮਰੇ, ਬਹੁਤ ਤਕੜੀ ਵਾਲੀਬਾਲ ਖੇਡਦੇ ਰਹੇ ਹੈ। ਪਰ ਉੱਧਰ ਜਾਉਣ ਪਿੰਡ ਦਾ ਪ੍ਰਦੀਪ ਕਦੇ ਟਰਾਈ ਕਰਦਾ ਹੈ, ਪੀਤਾ ਕਹਿੰਦੇ ਇੱਕ ਚੋਟੀ ਦਾ ਰੇਡਰ ਬਣ ਕੇ ਉੱਠਿਆ ਹੈ। ਜਾਉਣ ਪਿੰਡ ਦਾ ਮੇਰੇ ਮਿੱਤਰੋ ਖੇਡ ਕੇ ਮੈਦਾਨ ਦੇ ਅੰਦਰ ਹੈ, ਜਾਓ ਮੈਚ ਬਹੁਤ ਤਕੜਾ ਹੈ, ਟੱਕਰ ਮਹਿੰਗੇ ਮਿਲਦੀ ਹੈ ਵੀ ਨਾਮ ਨੂੰ ਸਵੇਰਾ ਚੰਗਾ ਹੈ, ਸੰਤਾਂ ਨੂੰ ਡੇਰਾ ਚੰਗਾ ਹੈ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁਕਦੇ ਜਵਾਈ ਭਾਈ ਸਾਊ ਚੰਗਾ ਹੈ, ਪੁੱਤਰ ਕਮਾਊ ਚੰਗਾ, ਟੱਬਰ ਸਗਾਊ ਚੰਗਾ, ਝਿੜਕੇ ਤੋਂ ਰੁਕਦੇ ਇੱਕ ਖੇਤ ਗੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਵੇੜਾ ਚੰਗਾ, ਘਰੇ ਘਰੇ ਮੁੱਕਦੇ ਸੂਰਮੇ ਦੀ ਹਾਨੀ ਹੋ ਜੇ, ਹੋਸ਼ਾ ਜੇ ਗਿਆਨੀ ਹਰ ਗਿਆ ਵੀਰੇ, ਦੁਖੀ ਜਾਨ ਫਸਦੀ, ਜਵਾਕ ਦੇ ਰਾਹ ਚ ਹੋ ਜੇ ਦੁਖੀ ਜਾਨ ਫਸਦੀ, ਤੇ ਜਾਨ ਫਸੀ ਹੋਈ ਹੈ। ਰਾਮਕੋਟ ਵਾਲੇ ਮੁੰਡੇ ਪੂਰੇ ਫਿੱਟਾ ਤੇ ਬੱਲੂ ਵਾਲੇ ਵਾਲਿਆ ਤਿਆਰੀ ਫੜ ਲੈ, ਤੇ ਕਹਿ ਦੇ ਇਸ਼ਾਨ ਮੁੰਡਿਆਂ ਨੂੰ ਵੀ ਹੁਣ ਢਿੱਲਣਾ ਦੇ, ਨਹੀਂ ਤਾਂ ਦੌਣ ਕਸ ਦੇਣਗੇ। ਔਰ ਸਾਹਮਣੇ ਮੇਰੇ ਮਿੱਤਰੋ ਗੱਲ ਜਿਹੜੀ ਪੱਕੀ ਹੈ, ਇੱਧਰਲੇ ਪਾਸੇ ਵੀ ਫਸ ਗਈ ਜਾਨ, ਛਿੱਕੇ ਅੰਦਰ ਜਿਉਂ ਬੇਲਣ ਵਿੱਚ ਗੰਨਾ, ਤੇ ਰੋਹ ਨੂੰ ਕਹਿ ਹੁਣ ਸ਼ਾਹ ਮੁਹੰਮਦ ਦਾ ਜੇ ਰਵੇ ਤਾਂ ਮੰਨਾ। ਇੱਧਰ ਗਰਾਊਂਡ ਨੰਬਰ ਇੱਕ 'ਚ ਕੀ ਮਸਲਾ ਉਲਟ ਗਿਆ ਜੀ, ਪ੍ਰੈਸ ਦੇਖੋ ਕੀ ਮਸਲਾ, ਮੇਰੇ ਖਿਆਲ ਟਾਈਮ ਉੱਡਦੀ ਹੈ, ਮੇਰੇ ਨਾਲ ਤਾਂ ਕਾਰਵਾਈ ਹੈ ਜੀ। ਬਾਈ ਜੀ ਪਾਣੀ ਭੇਜ ਦਿਓ ਜੀ ਗਰਾਊਂਡ ਨੰਬਰ ਇੱਕ 'ਚ ਜੀ, ਜਿਹੜੇ ਵੀਰਾਂ ਦੀ ਡਿਊਟੀ ਹੈ ਵੀਰੇ, ਗਰਾਊਂਡ ਨੰਬਰ ਇੱਕ ਅਜੇ ਦੂਜਾ ਸੈਮੀ ਰਹਿੰਦਾ ਵੀਰੇ, ਉੱਧਰ ਬਾਰੇ ਕਹਦੇ ਉਹਦਾ ਮੈਚ ਚੱਲਦਾ, ਕਵਾਟਰ ਕਾਲੂਆਣ ਦਾ ਜਿਹੜੀ ਉਹਨਾਂ ਨੇ ਜਿੱਤੂ ਨੇ ਸੈਮੀ ਖੇਡਣਾ ਦਾਨੇ ਵਾਲੇ ਨਾਲ। ਸੈਮੀ ਮੈਚ ਚੱਲ ਰਿਹਾ ਵੀਰੇ, ਪਹਿਲਾ ਸੈਮੀ ਹੈ ਜੀ ਗਰਾਊਂਡ ਦੇ ਨਾਲ, ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਹੈ, ਬਹੁਤ ਤਕੜਾ ਮੈਚ ਕਿਤੇ ਖੇਡਿਆ ਜਾ ਰਿਹਾ, ਕਾਲੂਆਣ ਦਾ ਚੱਲੀ ਜਾਂਦਾ ਉੱਧਰ ਵੀਰੇ, ਸ਼ੇਰੂਣਾ ਮੈਚ ਜੀ, ਹਾਂ ਪਤਾ ਨਹੀਂ ਕਿਹੜਾ ਟੂਣਾ ਡੱਪਾ ਜਿਹਾ ਕਰਦੇ ਆ। ਲਓ ਸਾਹਮਣੇ ਸਰਵਿਸਾਂ ਫੇਰ ਖੇਡ ਦੇ ਮੈਦਾਨ ਦੇ ਅੰਦਰ ਹੋ ਗਈਆਂ ਨੇ, ਆਓ ਮੇਰੇ ਜੋਗੀ ਵਾਲਾ ਹਰ ਗਈ ਵੀਰੇ, ਬੱਲੇ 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 ਸਰੀ ਜੋਗੀ ਵਾਲਾ ਬਾਰੇ ਕਾਹਨੂੰ ਹਰ ਗਈ ਵੀਰੇ, ਬੜੀ ਚੜ੍ਹਾਈ ਹੈ, ਆਓ ਮੇਰੇ ਮਿੱਤਰੋ ਦੀ ਜੇਬਾਂ ਵਿੱਚ ਭਰੇ ਤੇਰੇ ਮਹਿਣੇ ਲੜੇ, ਰੱਬ ਦੇ ਹੁੰਦੇ ਆ ਲੈਣੇ ਦੇਣੇ ਲੜੇ, ਆਖਦੀ ਹੁੰਦੀ ਸੀ ਵੇਲਾ ਵੇਲਾ ਜੱਟ ਨੂੰ, ਉਹ ਦੇਖ ਲੈ
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਵੀਰੇ ਲੱਕੀ ਢਿੱਲੋਂ ਜੀ, ਗੁੱਡ ਮਾਰਨਿੰਗ ਜੀ। ਹਾਂਜੀ ਹਾਂਜੀ, ਪ੍ਰਦੀਪ ਹੀ ਆ ਵੀਰੇ ਉੱਧਰ। ਸਕੋਰ ਕਰਦੇ ਆ ਪਤਾ ਵੀਰੇ, ਜੰਗ ਢਿੱਲੋਂ ਦੇਖ ਲਾ ਸਾਰੀ ਗੇਮ ਗੱਭਰੂ ਘੁਮਾ ਗਿਆ। ਆਹ ਚੈੱਕ ਕਰ ਲਈ ਕਲਾਕ ਜਾ ਕੇ ਸਕੋਰ ਕਿੰਨੇ ਹੋ ਗਏ ਸੱਜਣ? ਉਧਰ ਸਮਾਂ ਬੋਲਦਾ 3-2 ਸਕੋਰ ਆ, 3-2 ਵੀਰੇ, 3 ਰਾਮਕੋਟ 2 ਬੱਲੂਆਣਾ ਸਰਬੀ। ਆਓ ਮੇਰੇ ਮਿੱਤਰੋ, ਕਹਿੰਦੇ ਹੋ ਗਈ ਹੈ ਖੇਡ ਦੇ ਮੈਦਾਨ ਦੇ ਅੰਦਰ ਮੈਚ ਝੋਟੀ ਦਾ, ਟੱਕਰ ਮਹਿੰਗੇ ਮਿਲਦੀ ਹੈ, ਗੱਲ ਕਿੱਥੇ ਜਾ ਕੇ ਖੜਦੀ ਹੈ। ਆਈਆਂ ਸੀ ਵੀਰੇ, ਆਈਆਂ ਸੀ ਹਰਿਆਣੇ ਦੀ ਟੀਮਾਂ ਜੀ, ਇੱਕ ਤਾਂ ਖੇਡੀ ਜਾਂਦੀ ਆ ਕਾਲੂਆਣਾ ਉੱਧਰ ਹਰਿਆਣੇ ਦੀ ਟੀਮ। ਜੋਤੀ ਬਈਆਲ ਇੱਕ ਵਾਰੀ ਸੰਪਰਕ ਕਰੇ ਮੇਰੇ ਨਾਲ, ਜੋਤੀ ਬਈਆਲ ਬਲਕੀਤ ਬਾਈ, ਜਾਂ ਤੁਸੀਂ ਆ ਜਾਓ ਮੇਰਾ ਵੀਰ ਬਣ ਕੇ ਇੱਧਰ ਸਟੇਜ ਵਾਲੀ ਸਾਈਡ, ਫੋਨ ਜ਼ਿਆਦਾ ਵੱਜ ਰਿਹਾ, ਕੋਈ ਕਰੋ ਜੀ ਗੱਲ। ਜੋਤੀ ਦਾ ਫੋਨ ਮੇਰੇ ਕੋਲ, ਓਕੇ ਪੁੱਤਾਂ ਦੀ ਬਹੁਤ ਸ਼ੁਕਰੀਆ, ਮਿਹਰਬਾਨੀ, ਵੱਡਾ ਮੈਂ ਤੇ ਧੰਨਵਾਦ ਕਰਦਾ। ਭਰਾ ਸਾਡਾ ਬਲਕੀਤ ਵੀ ਆਇਆ ਹੋਇਆ ਹੈ, ਔਰ ਬੜੀ ਮਿਹਰ ਹੈ ਪਰਮਾਤਮਾ ਦੀ ਹੈ। ਸਿਆਣੇ ਕਹਿੰਦੇ ਵੀ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਨੀਤਾਂ ਸਾਫ਼ ਆ ਅਤੇ ਸਾਰਾ ਕੁਝ ਹੀ ਮਾਫ਼ ਹੈ, ਮਿਹਰ ਹੈ ਪਰਮਾਤਮਾ ਦੀ ਹੈ। ਔਰ ਸਾਹਮਣੇ ਮੇਰੇ ਮਿੱਤਰੋ ਵੀ ਬੜਾ ਚੰਗਾ ਚੱਲਦਾ ਹੈ, ਸੋ ਫਾਰ ਸਾਡਾ ਮੁਟਿਆਰੀ ਨਹੀਂ ਹੈ, ਆਓ ਗੱਲਾਂ ਕਦੇ ਹੁੰਦੀਆਂ ਨੇ ਹੈ। ਲਓ ਸੇਵਕ ਮੇਰੇ ਮਿੱਤਰੋ ਅਗਲੀ ਸਰਵਿਸ ਕਰਨ ਦੇ ਲਈ ਹੈ, ਜਿਹੜਾ ਤਿਆਰ ਬਰ ਤਿਆਰ ਹੈ, ਪੰਜਾਬੀਆਂ ਦੀ ਕਹਿੰਦੇ ਮਹਿਬੂਬ ਖੇਡ ਬਣ ਗਈ ਹੈ। ਲੈਵਰੇਜ ਸਕੋਰ ਦੱਸੋ ਜੀ, ਇੱਕ ਨੰਬਰ ਗਰਾਊਂਡ 'ਚ ਕਿੰਨੇ? ਇੱਕ ਨੰਬਰ ਗਰਾਊਂਡ 'ਚ ਸਕੋਰ ਵੀਰ ਜੀ, ਸ਼ੈਲੀ ਭਾਜੀ ਹਾਰ। ਇੱਧਰ ਸ਼ੇਰੂ ਕਹਿੰਦਾ ਕਿ ਵੀ ਜੇ ਤੂੰ ਮੈਚ ਜਿੱਤਾ ਗਿਆ ਤੇ ਜਿੱਥੇ ਕਹਿ ਗਿਆ ਉੱਥੇ ਪਾਰਟੀ ਕਰ ਦਿਆਂਗੇ ਹੈ, ਜੇ ਆਹ ਮੈਚ ਜਿੱਤਾ ਗਿਆ ਬਾਰੇ ਕਹਿੰਦੀ ਟੀਮ ਨੂੰ, ਤੇ ਸਾਡੇ ਭਰਾ ਕਹਿ ਰਹੇ ਨੇ ਕੇਪੀ ਹੋਣੀ ਵੀ ਜਿੱਥੇ ਆਖੇਗਾ ਉੱਥੇ ਪਾਰਟੀ ਜਿਹੜੀ ਕਰ ਦਿੱਤੀ ਜਾਣੀ ਹੈ। ਲੱਖਿਆ ਵਾਲੀ ਢਾਬ ਤੋਂ ਅਮਨ ਵੀ ਲਾਈਵ ਤੱਕ ਦਾ ਭਰਾ ਸਾਡਾ, ਉਹ ਵੀ ਕਹਿ ਰਿਹਾ ਵੀ ਜੇ ਅੱਜ ਮੁੰਡਾ ਫਸਟ ਆਉਂਦਾ ਤੇ ਜਿਹੜੇ ਰੈਸਟੋਰੈਂਟ 'ਚ ਆਖੇਗਾ ਤੇ ਲਗਾਤਾਰ 3 ਦਿਨ ਪਾਰਟੀ ਚੱਲੇਗੀ ਹੈ। ਵੱਡੇ ਮਾਣ ਵਾਲੀ ਗੱਲ ਹੈ ਕਿ ਮੁੰਡੇ ਦਾ ਮਾਣ ਬੜਾ ਕਰਦੇ ਨੇ। ਲਾਓ ਬੱਲੇ ਬੱਲੇ, ਦੇਖੋ ਕਿੰਨਾ ਜ਼ੋਰ ਲੱਗਿਆ ਪਿਆ ਹੈ। 7 ਨੰਬਰ, 8 ਨੰਬਰ ਬਾਰੇਗਾ ਦੇ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਵੀਰੇ, ਤੇ 12 ਨੰਬਰ ਨੇ ਕਾਲੂਆਣ ਦੇ। ਠੀਕ ਹੈ ਮੋਡੀ ਭਾਈ, ਲਾਓ ਸਭ ਨੂੰ ਦੇ ਪਾਸੇ, ਦੋਵੇਂ ਟੀਮਾਂ ਕਦੇ ਟੁੱਟੀ ਦੀਆਂ, ਮੈਚ ਕੰਡਿਆ ਵੀ ਬਣਦਾ, ਬੈਟ ਖੇਡਿਆ ਜਾ ਰਿਹਾ ਹੈ ਤੇ ਦਿਨ ਕੱਢਦਾ ਜ਼ਿਆਦਾ ਹੈ ਤੇ ਤਗੜਾ ਹੋਇਆ ਢਾਬਾ ਲਿਆ ਹਰ ਮੁੰਡੇ ਕਿਤੇ ਕਾਲੂਆਣੇ ਵਾਲੇ, ਔਰ ਦਿਨ ਚਾਰ ਦਿਨ ਲਾਓ ਸਾਹਮਣੇ ਆਉਣਾ ਹੈ, ਸੋਚਦੇ ਵਿਚਾਰ ਦੀ ਹੈ ਕੀ ਬਣਨਾ ਕੀ ਰਹਿਣਾ ਹੈ। ਆਓ ਮੇਰੇ ਮਿੱਤਰੋ, ਖੇਡ ਦੇ ਮੈਦਾਨ ਦੇ ਅੰਦਰ ਹੈ, ਲਾਓ ਦੋਵੇਂ ਟੀਮਾਂ ਹੈ ਤੇ ਦੋਵੇਂ ਗਰਾਊਂਡਾਂ 'ਚ ਚਾਰੇ ਟੀਮਾਂ ਕਹਿੰਦੇ ਪੂਰਾ ਤਗੜਾ ਖੇਡ ਰਹੀਆਂ ਹੈ। ਔਰ ਮੇਰੇ ਮਿੱਤਰੋ, ਪ੍ਰਿੰਸ ਨੇ ਵੱਡੀ ਜ਼ਿੰਮੇਵਾਰੀ ਸਾਂਭੀ ਹੈ, ਵੱਡੀ ਟੀਮ ਹੈ, ਔਰ ਕਹਿੰਦੇ ਆਪਾਂ ਸਦੀਆਂ ਮੁੰਡਿਆਂ ਨੇ ਖੇਡ ਦੇ ਮੈਦਾਨ ਦੇ ਅੰਦਰ ਹੈ, ਮੇਲਾ ਗੋਬਿੰਦਗੜ੍ਹ ਪਿੰਡ ਦਾ ਹੈ। ਆਓ ਭਰ ਜੋ ਬੰਦੇ, ਸੁਰੇਸ਼ ਮੇਰੇ ਮਿੱਤਰੋ, ਆਓ ਖੇਡ ਦੇ ਮੈਦਾਨ ਦੇ ਅੰਦਰ ਹੈ, ਧੰਨ ਧੰਨ ਕਹਿੰਦੇ ਕਰਵਾਈ ਤੁਰਿਆਉਂਦਾ ਹੈ ਵੀ ਜਿਗਰੇ ਦਲੇਰ ਹੈ, ਪੂਰੀ ਬਾਬੇ ਦੀ ਆ ਮਿਹਰ, ਸ਼੍ਰੀ ਮਾਂ ਦੇਵੇ ਥਾਪੀ, ਬਾਪੂ ਆਖਦਾ ਦਲੇਰ ਹੈ,
ਸੁੱਖੀ ਲੋਕੋ ਲਿਖੇ ਸਾਡੀ ਜਾਨ ਵਾਲੇ ਕੋਚ ਦਾ ਮੈਂ ਦੂਜਾ ਸੈਮੀ ਹੋਣਾ ਵੀਰੇ ਕਾਲੂਆਣੇ ਤੇ ਬਾਰੇ ਕਹਿੰਦੀ ਜੇਤੂ ਨਾ ਉਧਰਲੇ ਪਾਸੇ ਮੈਂ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਮਾੜੀ ਵਾਲਾ ਬੇਅੰਤ ਵੀ ਸਾਡਾ ਭਰਾ ਇਹਨਾਂ ਮੈਚਾਂ ਨੂੰ ਲਾਈ ਸਕਦਾ ਹੈ ਮਾੜੀ ਵਾਲਾ ਬੇਅੰਤ ਵੀ ਮੇਰੇ ਮਿੱਤਰੋ ਸਾਡੀ ਖੇਡ ਵਾਲੀਬਾਲ ਦਾ ਇੱਕ ਬੜਾ ਵਧੀਆ ਲਿਖਾਰੀ ਹੈ ਕੈਂਡੀ ਆਸਟ੍ਰੇਲੀਆ ਜੀ ਠੀਕ ਹੈ ਜੀ ਔਰ ਭਰਾ ਸਾਡਾ ਕੈਂਡੀ ਆਸਟ੍ਰੇਲੀਆ ਕਹਿ ਰਿਹਾ ਵੀ ਜੇ ਢਾਬਾ ਵਾਲਾ ਸ਼ੇਰੂ ਅੱਜ ਫਸਟ ਰਹਿੰਦਾ ਤੇ ਢਾਬਾ ਦੇ ਟੂਰਨਾਮੈਂਟ ਦੇ ਢਾਬਾ ਵਾਲੇ ਸ਼ੇਰੂ ਦਾ ਸਨਮਾਨ 3100 ਦੀ ਨਗਦ ਰਾਸ਼ੀ ਨਾਲ ਕੀਤਾ ਜਾਵੇਗਾ ਵੱਡਾ ਧੰਨਵਾਦ ਹੈ ਵੱਡੇ ਮਾਣ ਤੇ ਸਨਮਾਨ ਜਿਹੜੇ ਕੀਤੇ ਜਾਣਗੇ ਸਾਡੇ ਭਰਾ ਢਾਬਾ ਵਾਲੇ ਫਸਟ ਰਹਿੰਦਾ ਤੇ ਰੁਪਈਆ ਜਿਹੜਾ ਮੇਰੇ ਮਿੱਤਰੋ 3100 ਦਿੱਤਾ ਜਾਵੇਗਾ ਕੈਂਡੀ ਸਾਡੇ ਭਰਾ ਦੇ ਵੱਲੋਂ ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਮੈਚ ਇਧਰਲੇ ਪਾਸੇ ਵੀ ਬੜਾ ਟੌਪ ਦਾ ਖੇਡਿਆ ਜਾ ਰਿਹਾ ਹੈ ਨੰਬਰ 10 ਵੀ ਮਿੱਤਰਾਂ ਕਿੰਨੇ ਕਿੰਨੇ ਨੇ ਕਿੰਨੇ ਕਿੰਨੇ ਵੀਰੇ ਦੋ ਨੰਬਰ ਕਰਦੇ ਆ ਪਤਾ ਸਕੋਰ ਕਰਦੇ ਆ ਵੀਰੇ ਲਾਓ ਬੱਲੇ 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 ਲਾਓ ਸਾਹਮਣੇ ਇੱਕ ਨੰਬਰ ਗਰਾਊਂਡ ਮੈਚ ਤਗੜਾ ਹੈ ਆਓ ਢਾਬਾ ਵਾਲਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਹੈ ਦੂਜੇ ਪਾਸੇ ਕਾਲੂਆਣੇ ਪਿੰਡ ਦੇ ਮੁੰਡੇ ਆ ਦੋਵੇਂ ਟੀਮਾਂ ਜੂਝ ਰਹੀਆਂ ਨੇ 3-6 ਆ ਸਕੋਰ ਵੀਰੇ ਆਓ ਮੇਰੇ ਮਿੱਤਰੋ ਪਹਿਲਾ ਸੈਮੀਫਾਈਨਲ ਮੈਚ ਹੈ ਔਰ ਸਾਹਮਣੇ ਆਪਾਂ ਦੇਖਾਂਗੇ ਜਿਹੜਾ ਕਿ ਉਧਰ ਵੀ ਬਹੁਤ ਤਗੜਾ ਹੈ ਔਰ ਦੋਵੇਂ ਟੀਮਾਂ ਦੇ ਦਰਮਿਆਨ ਲਾਓ ਬੱਲੇ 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 ਵਿਕਾਸ ਤੇ ਜੰਮੀ ਸੈਮੀ ਆ ਸੈਮੀ ਵੀਰੇ ਭਾਰੀ ਹੋ ਗਈ ਹੈ ਤੇ ਢਾਬਾ ਵਾਲਿਆ ਆਸਟ੍ਰੇਲੀਆ ਵਾਲਾ ਕਹਿਣਾ ਵੱਡੇ ਮਾਂ ਤੇ ਸਨਮਾਨ ਹੈ ਵੀ ਛੱਡ ਕੇ ਪੰਜਾਬ ਜੋ ਵਿਦੇਸ਼ ਬੈਠੇ ਆ ਉੱਥੇ ਬੁੱਤ ਤੁਰੇ ਫਿਰਦੇ ਰੂਹਾਂ ਤਾਂ ਇੱਥੇ ਹੈ ਚਲੋ ਇਹ ਵੀ ਗੱਲ ਚੰਗੀ ਨਹੀਂ ਸੱਥਰਾਂ ਦੇ ਬੂਹੇ ਢੁੱਕ ਜਾਣੇ ਸੀ ਆ ਐਨ ਆਰ ਆਈ ਵੀਰਾ ਸਰੋ ਮੇਲੇ ਚੱਲਦੇ ਆ ਜੇ ਸਰਕਾਰਾਂ ਆਸਰੇ ਹੁੰਦੇ ਤਾਂ ਕਦੋਂ ਦੇ ਮੁੱਕ ਜਾਣੇ ਸੀ ਆਓ ਇੰਨਾ ਵੀਰਾ ਸਰੋ ਆ ਮੇਲੇ ਚੱਲਦੇ ਆ ਜੇ ਸਰਕਾਰਾਂ ਆਸਰੇ ਹੁੰਦੇ ਲਾਓ ਬੱਲੇ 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 ਵਾਹ ਜੀ ਵਾਹ ਵੱਡੇ ਕਾਲੂਆਣੇ ਪਿੰਡ ਦੇ ਕਹਿੰਦੇ ਪੂਰੇ ਫਿੱਟ ਜਾਪਦੇ ਆ ਖੇਡ ਦੇ ਮੈਦਾਨ ਦੇ ਅੰਦਰ ਨੰਬਰ ਦੱਸੀ ਸ਼ੈਲੀ ਵੀਰੇ ਲਾਓ ਸਰਵਿਸ ਫੇਰ ਵਿਕਾਸ ਕਦੀ ਕਰ ਗਿਆ ਮੇਰੇ ਮਿੱਤਰੋ ਆ ਕਹਿੰਦੇ ਨਥੋਰ ਵਾਲਾ ਰਾਏ ਸਿੰਘ ਆਓ ਬੱਲੇ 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 ਬੜਾ ਫਿੱਟ ਜਿਹਾ ਖਿਡਾਰੀ ਹੈ ਢਾਬਾ ਵਾਲਿਆ ਇਹਨਾਂ ਨੇ ਆਪਣੇ ਵਾਲੇ ਠੰਡੇ ਠੰਡੇ ਮੋੜੇ ਆ ਤੇ ਤਗੜਾ ਜਾ ਵੀ ਰਿਹਾ ਵੀ ਕਾਲੇ ਪਾਣੀਓ ਮੋੜ ਖੱਤ ਕਿਸ਼ਨੇ ਨੇ ਪਾਇਆ ਆਓ ਬਦਲਾ ਲੈ ਲਈ ਜਾਉਣਿਆ ਜੇ ਮਾਰਾ ਜਾਇਆ ਕਰੂ ਸ਼ਰੀਕਾ ਪੁੱਤਰਾ ਜੇ ਨਾ ਪਾਲ ਬਣਾਇਆ ਆਓ ਬਦਲਾ ਲੈ ਲਈ ਜਾਉਣਿਆ ਜੇ ਮਾਂ ਦਾ ਜਾਇਆ ਬਦਲਾ ਲੈ ਲਈ ਹੈ ਚੋੜਿਆ ਜੇ ਮਾਂ ਦਾ ਜਾਇਆ ਲੈ ਵੀ ਬੱਲੂਆਣੇ ਵਾਲਿਆ ਮਾੜੀ ਵਾਲਾ ਬੇਅੰਤ ਬੜਾ ਮਾਣ ਕਰਦਾ ਮਿੱਤਰਾ ਸਕੋਰ ਕਰਦੇ ਆ ਪਤਾ ਵੀਰੇ ਖੇਡਣਾ ਪੈਣਾ ਉਹ ਭਰਾ ਕਹਿੰਦਾ ਬਰਾਬਰ ਜਿਹੀ ਆ ਕੰਮ ਵੀਰੇ ਗੱਲਾਂ ਬਾਤਾਂ ਅੱਜ ਕੱਲ੍ਹ ਸੱਤ ਸਮੁੰਦਰੋਂ ਪਾਰ ਹੁੰਦੀਆਂ ਨੇ ਆਓ ਤਗੜਾ ਹੋ ਕੇ ਖੇਡਣਾ ਪੈਣਾ ਮਿੱਤਰੋ ਵੀ ਸਰਬੀ ਦਾ ਬੱਲੂਆਣਾ ਪਿੰਡ ਬੱਲਿਆ ਐਂਟੀਆਂ ਦੀ ਭੰਨੇ ਮੁੰਡਾ ਖਿੰਡ ਬੱਲਿਆ ਰੱਖਿਆ ਸਰੀਰ ਪੂਰਾ ਫਿੱਟ ਜੱਟ ਨੇ ਤੇ ਮਿਹਨਤ ਨਾਲ ਲਏ ਦਿਲ ਜਿੱਤ ਜੱਟ ਨੇ ਮੁੰਡਾ ਮਾਰੇ ਜਦੋਂ ਬਾਲਾ ਨੱਚ ਪੈਂਦੇ ਲੋਕ ਬਈ ਤੇ ਧਾਲੀ ਵਾਲਾ ਸਰਬੀ ਨੂੰ ਸਿਰਾ ਸਿਰਾ ਕਹਿੰਦੇ ਲੋਕ ਬਈ ਹੈ ਧਾਲੀ ਵਾਲਾ ਸਰਬੀ ਨੂੰ ਸਿਰਾ ਕਹਿੰਦੇ ਲੋਕ ਬਈ ਹੈ ਰਾਤੀ ਮੁੰਡੇ ਦੀ ਚਰਚਾ ਕਹਿੰਦੇ ਅੱਜ ਕੱਲ੍ਹ ਵੱਡੀ ਹੁੰਦੀ ਹੈ ਮਾੜੀ ਵਾਲਾ ਪਿੰਟ ਵੀ ਲਾਈਵ ਤੱਕਦਾ ਫਰਕ ਵੀ ਵੱਡਾ ਪੈ ਚੁੱਕਿਆ ਆਓ ਗੱਲਾਂ ਲੱਗਣਗੀਆਂ ਟਿਕਾਣੇ ਆ ਵੀ ਭਾਵੇਂ ਲੀਕਾਂ ਖਿੱਚਦੀਆਂ ਸਿਕੰਦਰ ਨੇ ਤੇ ਅੱਤ ਕਰਾ ਗਿਆ ਪੋਰਸ ਰਾਜ ਹੋਇਆ ਨੀ ਕਿਸੇ ਤੋਂ ਮਹਾਰਾਜੇ ਰਣਜੀਤ ਵਰਗਾ ਤੇ ਕੱਪੜੇ ਲਾ ਕੇ ਪੱਟਾਂ ਤੇ
ਦੇ ਥਾਪੀਆਂ ਤੇ ਪੜਿਆਂ ਨੇ ਮਾਰੀਆਂ ਰੇਡਰ ਉੱਠਿਆ ਨਹੀਂ ਕੋਈ ਪਾਜੇ ਦੇ ਹਰਜੀਤ ਵਰਗਾ ਰੈੱਡ ਬੋਲ ਦਾ ਤਾਂ ਕਹਿੰਦੇ ਐਵੇਂ ਨਾ ਵੀ ਆ ਹਜ਼ਾਰ ਵੀ ਤੇ ਬੰਦਾ ਸਟਾਰ ਬਕ ਪੀ ਕੇ ਭਾੜਦਾ ਤੇ ਗ੍ਰੇਡੀ ਦੀ ਥੋੜੀ ਕਰ ਲੂ ਬਈ ਟਰਾਲਾ ਪੈਰ ਕਾੜਦਾ ਅਫਗਾਨੀ ਅੱਜ ਵੀ ਥਰ ਥਰ ਕੰਬਦੇ ਆ ਲੈਣ ਤੇ ਲੱਗ ਗਿਆ ਸੁਣ ਕੇ ਹਰੀ ਸਿੰਘ ਦਲੂਏ ਸਰਦਾਰ ਦਾ ਤੇ ਉਦੋਂ 53 ਫੁੱਟਾਂ ਕੀ ਬੈਟ ਲੱਗਣਾ ਬਈ ਜਿਹਨੇ ਹਾਲੇ ਤੱਕ ਲਾਇਸੈਂਸ ਨਹੀਂ ਲਿਆ ਕਾਰ ਦਾ ਤੇ ਕੁੜਤਾ ਪਜਾਮਾ ਜੇ ਰੂਹ ਨਾ ਸਵਾਇਆ ਹੋਵੇ ਨਾ ਤੇ ਕਹਿੰਦੇ ਧੂਹੀ ਭੱਜ ਦਿੰਦਾ ਜੀਪੀ ਆਓ ਇੰਡੀਆ ਦੇ ਟਰੈਕਟਰ ਦਾ ਬਾਹਰੋਂ ਪੜਿਆ ਗਏ ਪਰ ਸਕੋਰ ਕੀ ਆ ਸਕੋਰ ਚਾਰ ਕੈਮਰੇ ਸਾਹਮਣੇ ਰਾਮਕੋਟ ਛੇ ਦੂਜੇ ਪਾਸੇ ਬੱਲੂ ਨੇ ਸਰਬੀ ਦੇ ਚਾਰ ਸ਼ੇਰੂ ਦਾ ਮੈਂ ਕਾਲੂ ਵਾਲੇ ਨਾਲ ਚੱਲੀ ਜਾਂਦਾ ਤਰਵਰੇ ਪ੍ਰਦੀਪ ਦੀ ਜੋੜੀ ਬੜੀ ਫਿੱਟ ਆ ਪਰਲੇ ਪਾਸੇ ਮੁੰਡੇ ਮੇਰੇ ਮਿੱਤਰ ਜਿੱਥੇ ਜਿੱਥੇ ਖੇਡਦੇ ਆ ਤੇ ਇਹਨਾਂ ਟੁੰਡੀਆਂ ਨਚਾਈ ਆ ਔਰ ਕਹਿੰਦੇ ਰਾਮਕੋਟ ਵਾਲਾ ਸੁਰੇਸ਼ ਤੇ ਸੱਜਣ ਜਿੱਥੇ ਜਿੱਥੇ ਖੇਡੇ ਲੋਕਾਂ ਨੇ ਸਰਨਾਮੇ ਪੁੱਛਿਆ ਪਰ ਮੈਨੂੰ ਆਇਆ ਕਿਉਂ ਲੱਗਦਾ ਢਾਪਾ ਰਿਹਾ ਵੀ ਆਹ ਹੁਣ ਤੁਹਾਨੂੰ ਦਿਲ ਚੜੇ ਮੋੜਨਗੇ ਮੈਨੂੰ ਐ ਲੱਗੀ ਜਾਂਦਾ ਵੀ ਆਹ ਤੁਹਾਡਾ ਕੁਝ ਨਾ ਕੁਝ ਕਰਕੇ ਤੁਹਾਨੂੰ ਚਿੱਟੇ ਦਿਲ ਚੜੇ ਤੋੜਨਗੇ ਜ਼ਰੂਰ ਆਹ ਕਾਲੂਆਂ ਦੀ ਟੀਮ ਵੀ ਤਗੜੀ ਹੈ ਸ਼ੈਲੀ ਯਾਰਾ ਨੰਬਰ ਤੁਸੀਂ ਕਿੰਨੇ ਕਿੰਨੇ ਆ ਲਾਸਟ ਨੰਬਰ ਜੀ ਲਾਓ ਸਾਹਮਣੇ ਲਾਸਟ ਨੰਬਰ ਕਾਲੂਆਣਾ ਮੈਨੂੰ ਲੱਗਦਾ ਹੈ ਵੀ ਕਿਉਂ ਕੈਂਡੀ ਦਾ 3100 ਬਚਾਉਣਗੇ ਢਾਬਾ ਵਾਲਿਆ ਆਸਟ੍ਰੇਲੀਆ ਵਾਲਾ ਮਾਣ ਕਰਦਾ ਹੈ ਔਰ ਡੀਸੀ ਵੀ ਆਇਆ ਬੈਠਾ ਹੈ ਔਰ ਉਹ ਮੁੰਡਾ ਮਾਣ ਕਾਲੂ ਵਾਲੇ ਮੁੰਡਿਆਂ ਦੇ ਕਰਦਾ ਹੈ ਔਰ ਆ ਮੈਚ ਜੇ ਜਿੱਤ ਗਿਆ ਢਾਬਾ ਵਾਲਿਆ ਆਸਟ੍ਰੇਲੀਆ ਵਾਲਾ ਕਹਿੰਦਾ 3100 ਦੇ ਨਾਲ ਵੱਡੇ ਮਾਣ ਕਰ ਦਿਆਂਗੇ ਲਾਸਟ ਨੰਬਰ ਔਰ ਖੇਡਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਵਾਹ ਜੀ ਵਾਹ ਬਹੁਤ ਤਗੜਾ ਖੇਡੀਆਂ ਦੋਵੇਂ ਟੀਮਾਂ ਪਰ ਕਾਲੂ ਵਾਲੇ ਪਿੰਡ ਦੇ ਮੁੰਡੇ ਬਹੁਤ ਤਗੜਾ ਖੇਡੇ ਰਾਏ ਸਿੰਘ ਬਹੁਤ ਤਗੜਾ ਖੇਡੇ ਸ਼ੇਰੂ ਹਾਰ ਗਿਆ ਬਾਈ ਮੈਚ ਲੂਜ਼ ਕਰ ਗਿਆ ਮੈਚ ਦੀ ਉਹ ਕਾਲੂ ਵਾਲੇ ਹਰਿਆਣਾ ਦੀ ਟੀਮ ਨੂੰ ਸ਼ੇਰੂ ਲੂਜ਼ ਕਰ ਗਿਆ ਉਧਰੋਂ ਮੈਚ ਵੀ ਦਾਨੇ ਵਾਲੇ ਤੇ ਮੈਚ ਆਉਣਾ ਹੁਣ ਕਾਲੂ ਵਾਲੇ ਦਾ ਦੂਜਾ ਸੈਮੀ ਕਰਦਿਆਂ ਪਤਾ ਵੀਰੇ ਬਰਾਬਰ ਦੀ ਆ ਬੈਂਡ ਦੀ ਸੁਨੀਲ ਪਾਂਡੀਆ ਦਾ ਸਨਮਾਨ ਜਿਹੜਾ ਕੱਪਾਂ ਨਾਲ ਕੀਤਾ ਜਾਵੇਗਾ ਸੁਨੀਲ ਪਾਂਡੀਆ ਤੇ ਨਾਲ ਭਰਾ ਸਾਡਾ ਜੰਨਤ ਇਹਨਾਂ ਵੀਰਾਂ ਦੇ ਸਨਮਾਨ ਜਿਹੜੇ ਕੱਪਾਂ ਨਾਲ ਕੀਤੇ ਜਾਣਗੇ ਸੈਂਡੀ ਹੁੱਡਾ ਦੇ ਵੱਲੋਂ ਜੇ ਮੁੰਡੇ ਫਾਈਨਲ ਖੇਡਣਗੇ ਇੱਕ ਸੈਮੀ ਚੱਲ ਰਿਹਾ ਹੈ ਇੱਕ ਸੈਮੀ ਇਸ ਤੋਂ ਬਾਅਦ ਬਾਕੀ ਹੈ ਉਸ ਤੋਂ ਬਾਅਦ ਇੱਕ ਫਾਈਨਲ ਮੈਚ ਮੰਨਿਆ ਬਾਕੀ ਰਹਿ ਜਾਣਾ ਤੇ ਫਿਰ ਜਿਹੜੀਆਂ ਯਾਦਾਂ ਛੱਡ ਜਾਣੀਆਂ ਨੇ ਉਹ ਆਪਣਾ ਰਾਏ ਸਿੰਘ ਨਥੌਰ ਵਾਲਾ ਬਾਈ ਅੱਠ ਪੰਜ ਆ ਉਧਰ
ਹੈ ਸਰ ਵੀ 8-5 9-5 9-5 ਨਾਲ ਸਾਈਡਾਂ ਚੇਂਜ ਆ ਵੀਰੇ ਹੋਰ ਠੀਕ ਆ ਵਧੀਆ ਵਧੀਆ ਲੈ ਵੀ ਬਈ ਯਾਰ ਇੱਕ ਪੁਆਇੰਟ ਦਾ ਫਰਕ ਹੀ ਹੈ ਤਾੜੀ ਮਾਰੋ ਯਾਰ ਦੋਨਾਂ ਟੀਮਾਂ ਲਈ 9 ਤੇ 8 ਦੀ ਟੱਕਰ ਹੈ ਜੀ 9-5 ਵਾਹ ਜੀ ਵੱਡਾ ਫਰਕ ਹੈ 9-5 ਨਾਲ ਸਾਈਡਾਂ ਚੇਂਜ ਆ ਜੀ 9 ਨੰਬਰ ਆ ਬੱਲੂਆਂ ਦੀ ਟੀਮ ਦੇ ਯਾਰ 5 ਨੰਬਰ ਜਿਹੜੇ ਰਾਮਕੋਟ ਦੀ ਟੀਮ ਦੇ ਆ ਨੰਬਰ 10ਵਾਂ ਦੀ ਜੁੜ ਗਿਆ ਜੀ ਔਰ ਮੇਰੀ ਬੇਨਤੀ ਆ ਭਰਾ ਵੜ ਕੇ ਆਜੋ ਦੂਜਾ ਸੈਮੀ ਵੀ ਆਪਾਂ ਜਿਹੜਾ ਸ਼ੁਰੂ ਕਰਾਵਾਂਗੇ ਜਲਦੀ ਦੇ ਨਾਲ ਕਾਲੂਆਂ ਦੀ ਟੀਮ ਵੀਰੇ ਚਾਹ ਪਾਣੀ ਪੀ ਲਓ ਮੇਰੇ ਵੀਰ 5-7 ਮਿੰਟ ਦੀ ਰੈਸਟ ਹੈ ਰਾਜ ਸਿੰਘ ਜੀ 5-7 ਮਿੰਟ ਦੀ ਰੈਸਟ ਹੈ ਚਾਹ ਪਾਣੀ ਪੀ ਲਓ ਮੇਰੇ ਵੀਰ ਉਸ ਤੋਂ ਬਾਅਦ ਨਹੀਂ ਫਿਰ ਨਾਲ ਦੀ ਨਾਲ ਸ਼ਾਸਤਰੀ ਨਹੀਂ ਆਇਆ ਵੀਰੇ ਰਵੀ ਆਇਆ ਸੀ ਹਰ ਗਿਆ ਵੀਰੇ ਬਹੁਤ ਤਕੜੀ ਬਾਲ ਬੱਲੇ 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 ਵਾਹ ਪ੍ਰਦੀਪ ਦੂਜਾ ਸੈਮੀ ਜੰਡਾ ਵਾਲਾ ਸੌਰੀ ਦਾਨੇ ਵਾਲਾ ਤੇ ਕਾਲੂ ਵਾਲੇ ਦਾ ਵੀਰੇ ਸੈਮੀ ਫਾਈਨਲ ਮੈਚ ਹੈ ਜਿਹੜੀ ਟੀਮ ਜਿੱਤ ਗਈ ਪਹਿਲਾ ਨਹੀਂ ਤੇ ਦੂਜਾ ਦਾ ਪੱਕਾ ਹੀ ਪੱਕਾ ਹੈ ਮੁੰਡਾ ਨਹੀਂ ਤੇ ਕੁੜੀ ਦਾ ਪੱਕੀ ਪੱਕੀ ਹੈ ਵਾਹ ਜੀ ਕੀ ਹੋਇਆ ਪਰਨਾ ਭਈਆ ਜੀ ਹੈ ਨਾ ਮੇਰਾ ਸਾਹਮਣੇ ਕੋਈ ਗੱਲ ਨਹੀਂ ਜਦੋਂ ਸੱਚ ਪਤਾ ਲੱਗਾ ਪਛਤਾਏਗਾ ਜ਼ਰੂਰ ਠੀਕ ਭਾਈ ਯਾਰ ਪਿੰਡ ਚੱਲੇ ਬਾਈ ਹਾਂ ਓਕੇ ਮਾਰੇਗਾ ਜੀ ਉਹਨਾਂ ਨਾਲ ਵੱਡੀ ਗੁੜੀ ਹਾਂ ਹਾਂ ਵੱਡੇ ਗੁੜੀ ਉਹ ਤੱਕ ਸਿਵੇ ਤੇ ਘੋਰਾ ਖਾਕ ਵੀ ਨਹੀਂ ਮਾਦੂ ਨਹੀਂ ਕਰਾਇਆ ਹੁਣ ਛੱਡ ਵੀ ਖਰਾ ਮਾਦੂ ਆਇਆ ਸੀ ਕਲਰ ਬਾਈ ਦਾ ਫੋਨ ਹੈਗਾ ਵੀ ਬ੍ਰਦਰ ਇਧਰ ਕਮੇਟੀ ਵਾਲੇ ਵੀਰ ਹੀ ਭੱਜੇ ਫਿਰਦੇ ਆ ਪਤਾ ਨਹੀਂ ਲੱਗ ਜਾਂਦਾ ਵੀ ਕਿਹੜਾ ਰਾਉਂਡ ਚੱਲਦਾ ਕਦੇ ਕਿੰਨੇ ਕੁ ਮੈਚ ਬਾਕੀ ਰਹਿੰਦੇ ਹੱਲੇ ਵਾਹ ਜੀ ਵਾਹ ਮੁੰਡਿਆਂ ਨੇ ਅਰੇਂਜਮੈਂਟ ਬੜਾ ਤਗੜਾ ਕੀਤਾ ਇੱਕ ਗੱਲ ਦੀ ਤੇ ਦਾਤ ਬਣਦੀ ਹੈ ਪਹਿਲਾ ਮੇਲਾ ਨਾਲ ਹੀ ਜਿਹੜੇ ਭਰਾਵਾਂ ਨੇ ਸਟਾਰ ਨਹੀਂ ਭੇਜੇ ਜ਼ਰੂਰ ਭੇਜੋ ਵੀਰੇ 75 ਸਟਾਰ ਫ੍ਰੀ ਆ ਜੀ ਸਾਰਿਆਂ ਨੂੰ ਬਾਹਰਲੇ ਬੰਦਿਆਂ ਨੂੰ ਫੋਰਨ ਵਾਲਿਆਂ ਨੂੰ 200 ਸਟਾਰ ਫ੍ਰੀ ਆ ਜ਼ਰੂਰ ਸੈਂਡ ਕਰਿਓ ਜੀ ਜਿਹੜੇ ਭਰਾਵਾਂ ਨੇ ਨਹੀਂ ਭੇਜੇ ਸਟਾਰ ਰਕੇਸ਼ ਸਾਹੂ ਸਦੀਰ ਹਰ ਗਿਆ ਵੀਰੇ ਹਰ ਗਿਆ ਸਦੀਰ ਸਤੀਰ ਵਾਲੀ ਦਾ ਸਚਿਨ ਓਏ ਸਦੀਰ ਹਰ ਗਿਆ ਸੀ ਵੀਰੇ ਹਰ ਗਿਆ ਸੀ ਸਚਿਨ ਨੂੰ ਰਾਮਕੋਟ ਨੂੰ ਪੰਜ 10 ਪੁਆਇੰਟ ਆਏ ਮੈਚ ਦੇ 5-10 ਆ ਢਿੱਲੋਂ 5-10 5-10 ਆ 5-10 ਉੱਧਰ ਦਸ ਪੰਜ ਚੇਂਜ ਆ ਜੀ ਲਾ ਉਧਰਲੇ ਪਾਸੇ ਜੁੜੀਏ ਗਰਾਊਂਡ ਦੇ ਨਾਲ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਲਾ ਉਸ ਉਧਰਲੇ ਪਾਸੇ ਵਾਹ ਜਸਪ੍ਰੀਤ ਸਿੱਧੂ ਨੇ ਭੇਜਿਆ 75 ਸਟਾਰ ਧੰਨਵਾਦ ਜੀ ਜਸਪ੍ਰੀਤ ਸਿੱਧੂ ਬਾਈ ਬਹੁਤ ਬਹੁਤ ਧੰਨਵਾਦ ਜੀ ਫੇਰ ਆਓ ਬੱਲੇ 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 ਵਾਹ ਸਤਿਆ ਹੈ ਸੁਰੇਸ਼ ਰਾਮਪੁਰ ਪਿੜਦਾ ਹੈ ਰਾਈ ਫੇਰ ਕਰਦਾ ਹੈ ਆਓ ਬੱਲੇ ਬੱਲੇ ਵਾਹ ਜੀ ਵਾਹ ਮੁੰਡੇ ਕਹਿੰਦੇ ਜ਼ੋਰ ਦੇਖੋ ਕਿੱਦਾਂ ਲਾ ਰਿਹਾ ਹੈ ਸੈਮੀ ਫਾਈਨਲ ਮੈਚ ਹੈ ਟੱਕਰ ਮਹਿੰਗੇ ਮੁਲਦੀ ਆ ਦੋਵੇਂ ਟੀਮਾਂ ਦੀ ਪਰ ਆ ਮੁੰਡਾ ਦਿਉਣ ਪਿੜਦਾ ਹੈ ਬੜਾ ਨਹੀਂ ਨਹੀਂ ਵੀਰੇ ਸੈਮੀ ਆ ਪਹਿਲਾ ਸੈਮੀ ਆ ਜੀ ਅਜੇ ਦੂਜਾ ਰਹਿੰਦਾ ਦਾਨੇ ਵਾਲਾ ਤੇ ਕਾਲੂ ਵਾਲੇ ਦਾ ਵੀ ਜੱਚ ਦੀ ਜਵਾਨੀ
ਚੰਗੀ ਹੱਸਦੀ ਤੇ ਖੇਡਦੀ ਜੱਚਦਾ ਬੜੇਪਾ ਜੇ ਸਿਆਣੀ ਗੱਲ ਕਰੇ ਤਾਂ ਇੱਜ਼ਤ ਕਵਾਰੀ ਸਦਾ ਡਰ ਰੱਖੇ ਮਾਪਿਆਂ ਦਾ ਸੂਰਮੇ ਦੀ ਸ਼ੋਭਾ ਹੈ ਜੇ ਮੈਦਾਨੇ ਜੰਗ ਲੜੇ ਤਾਂ ਸੂਰਮੇ ਦੀ ਸ਼ੋਭਾ ਜੇ ਮੈਦਾਨੇ ਜੰਗ ਲੜੇ ਤਾਂ ਜੰਗ ਜਾਰੀ ਹੈ ਜਿੱਤ ਹਾਰ ਦੇ ਫੈਸਲੇ ਜਿਹੜੇ ਹਲੇ ਬਾਕੀ ਨੇ ਆਓ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਆਓ ਬੱਲੇ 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 ਇੱਥੇ ਰੱਖ ਲਾਓ ਟੱਕਰ ਹੋ ਗਈ ਹੈ ਆਓ ਦੋਵੇਂ ਟੀਮਾਂ ਦੀ ਦੂਜਾ ਸੈਮੀ ਕਾਲੂਆਣਾ ਤੇ ਦਾਨੇ ਵਾਲਾ ਵੀਰੇ ਮੈਦਾਨ ਦੇ ਅੰਦਰ ਵੀ ਸਭ ਮਿਲਦਾ ਨਹੀਂ ਜਿੰਨਾ ਅਸੀਂ ਚਾਹੁੰਦੇ ਹਾਂ ਨਾਮ ਬਾਬਾ ਜੀ ਦਾ ਜਿਸ ਲਈ ਧਿਆਉਣੇ ਹੈ ਜਦੋਂ ਆਸਾਂ ਵਾਲੀ ਲੜੀ ਟੁੱਟ ਜਾਂਦੀ ਔਲ ਖਾਵੇ ਮੁੱਕ ਜਾਂਦੇ ਸਾਰੇ ਸ਼ੁਰਾ ਖੂਬੇ ਦੋ ਨੀ ਪੀੜ ਨਹੀਂ ਲੱਗਦੀ ਜਦੋਂ ਟੁੱਟ ਜਾਂਦੇ ਜ਼ਿੰਦਗੀ ਦੇ ਚਾਹਣੇ ਫਾਈਨਲ ਦਾ ਚਾਹ ਆ ਦੋਵੇਂ ਟੀਮਾਂ ਲਈ ਹੈ ਔਰ ਜਿੱਤਣਾ ਕਿਹਨੇ ਹੈ ਫਾਈਨਲ ਕਿਹਨੇ ਖੇਡਣਾ ਹੈ ਇਹਦੇ ਫੈਸਲੇ ਆਓ ਬੱਲੇ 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 ਇੱਥੇ ਰੱਖ ਮੁੰਡਾ ਕਮਾਲ ਕਿਹੜੇ ਕਰ ਰਿਹਾ ਹੈ ਖੇਡ ਦੇ ਮੈਦਾਨ ਦੇ ਅੰਦਰ ਲਓ ਸਾਹਮਣੇ ਆਪਾਂ ਦੇਖਾਂਗੇ ਇੱਕ ਨੰਬਰ ਜਿਹੜਾ ਹੋਰ ਜੁੜ ਗਿਆ ਜੀ ਟਾਈਮ ਆਊਟ ਨੰਬਰ ਸੈਮੀ ਹੈ ਵੀਰੇ ਪਹਿਲਾ ਸੈਮੀ ਹੈ ਜੀ ਵਾਹ ਜੀ 7 ਨੰਬਰ ਨੇ ਰਾਮਪੁਰ ਦੇ ਜੀ ਔਰ 10 ਨੰਬਰ ਨੇ ਬੱਲੂਆਂ ਦੇ ਮੇਰੇ ਮਿੱਤਰ ਖੇਡ ਦੇ ਮੈਦਾਨ ਦੇ ਅੰਦਰ ਹੈਲੋ 7 ਤੇ 10 ਦੀ ਟੱਕਰ ਜਿਹੜੀ ਖੇਡੀ ਜਾ ਰਹੀ ਹੈ ਖੇਡ ਮੈਦਾਨ ਦੇ ਵਿੱਚ ਆਪਾਂ ਤੱਕ ਰਹੇ ਹਾਂ 7 ਦਾ ਸਕੋਰ ਹੋਵੇ ਵੀਰੇ 7 ਦਾ ਜੀ 7 ਦਾ ਦੂਜੇ ਪਾਸੇ ਬਠਿੰਡੇ ਦੀ ਟੀਮ ਹੈ ਮੇਰੇ ਮਿੱਤਰੋ ਸਰਦੀ ਵਰਗੇ ਖਿਡਾਰੀ ਜਿਹੜੇ ਖੇਡ ਰਹੇ ਨੇ ਵੀ ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਈਆ ਵੀ ਬੜਾ ਵਾਤਾਵਰਨ ਖਰਾਬ ਨੇ ਧੂੰਆਂ ਉੱਡਦਾ ਥਰਮਲ ਦਾ ਐਨ ਕਿਤੇ ਗੱਲਾਂ ਚੱਲਦੀਆਂ ਨੇ ਪਰ ਅਗਲੀ ਸਰਵਿਸ ਕਰਨ ਦੇ ਲਈ ਜੋਗੀ ਹਰ ਗਿਆ ਜੀ ਵੀਰੇ ਹਰ ਗਿਆ ਜੀ ਖੇਡ ਗਰਾਊਂਡ ਦੇ ਵਿੱਚ ਜੋਗੀ ਵਾਲਾ ਹਰ ਗਈ ਵੀਰੇ ਖੇਡਿਆ ਜਾ ਰਿਹਾ ਦੋਵਾਂ ਟੀਮਾਂ ਦੇ ਦਰਮਿਆਨ ਸ਼ੇਰੂ ਨੂੰ ਹਰ ਗਈ ਵੀਰੇ ਰਾਮਪੁਰ ਦੀ ਟੀਮ ਦੇ ਲਈ ਸਚਿਨ ਖੇਡਦਾ ਸ਼ਕੀਰ ਵਾਲੀ ਪਿੰਡ ਦਾ ਐਲਈਡੀ ਦਾ ਜੇਤੂ ਦੂਜਾ ਸੈਮੀ ਦਾਨੇ ਵਾਲਾ ਤੇ ਕਾਲੂ ਵਾਲੇ ਦਾ ਵੀਰੇ ਖੇਡ ਮੈਦਾਨ ਦੇ ਵਿੱਚ ਆਪਾਂ ਤੱਕ ਰਹੇ ਹਾਂ ਨਾਲ ਕਹਿੰਦੇ ਸ਼ਰੇਸ਼ ਹੈ ਟੀਮ ਬੜੀ ਤਕੜੀ ਬਣੀ ਹੋਈ ਹੈ ਖੇਡ ਗਰਾਊਂਡ ਦੇ ਵਿੱਚ ਉਧਰਲੇ ਪਾਸੇ ਦਿਉਣ ਪਿੰਡ ਦਾ ਪ੍ਰਦੀਪ ਮੁੰਡਿਆਂ ਨੇ ਧਾਰਾ ਮੰਗਿਆ ਹੈ ਸਰਬੀ ਵਰਗੇ ਖਿਡਾਰੀ ਜਿਹੜੇ ਖੇਡ ਰਹੇ ਨੇ ਜੱਗ ਵਰਗੇ ਜਿਹੜੇ ਐਨ ਕਹਿੰਦੇ ਟੋਪ ਦੇ ਨੈਟ ਮੈਨਾਂ 'ਚ ਗਿਣਤੀ ਆਉਂਦੀ ਹੈ ਮੁੰਡੇ ਦੀ ਅਤੇ ਚਰਚੇ ਜਿਹੜੇ ਵੱਡੇ ਹੁੰਦੇ ਨੇ ਹੁਣ ਨੰਬਰ ਕਿਵੇਂ ਜੋੜਨਾ ਹੈ ਜਾਂ ਫਿਰ ਹੁੰਦੀ ਹੈ ਸਰਵਿਸ ਚੇਂਜ ਇਹ ਤੇ ਗੱਲਾਂ ਬਾਤਾਂ ਜਿਹੜੀਆਂ ਉਹ ਸਮੇਂ ਦੇ ਦੱਸਣੀਆਂ ਟਾਈਮ 'ਤੇ ਪਤਾ ਲੱਗਣੀਆਂ ਵੀ ਕਿਹਨੇ ਜਿੱਤ ਕੇ ਜਿਹੜੀ ਉਹ ਬੱਲੇ ਬੱਲੇ ਕਰਵਾਉਣੀ ਹੈ ਵੀ ਸਦਾ ਜਿੱਤ ਦੀ ਬਿਉਂਤ ਬੰਦੀ ਜੰਗ ਨੂੰ ਅਤੇ ਇਕੱਲੇ ਜਿੱਤ ਸਕਦੇ ਨੇ ਹਥਿਆਰ ਵੀ ਅਤੇ ਜਾਨਦਾਰ ਬੰਦਿਆਂ ਨਾਲ ਰਹਿੰਦੇ ਹਾਂ ਤਾਂ ਰਹਿੰਦੀ ਹੈ ਬਾਪੂ ਆਖਦਾ ਹੈ ਪੁੱਤ ਖੇਡ ਸ਼ੇਰ ਬਣ ਕੇ ਮੁਖਾ ਦੇ ਚੋਟੀ ਦਾ ਉਹ ਪਲੇਅਰ ਬਣ ਕੇ ਯਾਰ ਬੇਲੀ ਦੀ ਰਵੀ ਹਰ ਗਿਆ ਵੀਰੇ ਰੂੜੇ ਵਾਲੀ ਨੂੰ ਨਵਾਬ ਨੂੰ ਤੇ ਗੁਣਾ ਬਿਨਾ ਕੋਈ ਨਹੀਂ ਕਿਸੇ ਨੂੰ ਜਾਣਦਾ ਤੇ ਪੁੱਤ ਜਿੰਨਾ ਜਿੰਨਾ ਮਾਵਾਂ ਦੇ ਪਲੇਅਰ ਬਣਦੇ ਨਾ ਉੱਚਾ ਹੋ ਜੇ ਉਹਦਾ ਸਾਰੇ ਖਾਨਦਾਨ ਦਾ ਨਾ ਉੱਚਾ ਹੋ ਜੇ ਸਾਰੇ ਖਾਨਦਾਨ ਦਾ ਖਾਨਦਾਨ ਦਾ ਨਾ ਉੱਚਾ ਕਰਨ ਵਾਲੇ ਖਿਡਾਰੀ ਜਿਹੜੇ ਖੇਡ ਫੈਸਲੇ ਹੋ ਜਾਣਗੇ ਧੱਕਾ ਨਾ ਕਰੋ ਵੀਰ ਜੀ ਸਾਡੀ ਬੇਨਤੀ ਹੈ ਲੈ ਨੰਬਰ ਸੱਜੇ ਨੰਬਰ ਤੁਸੀਂ ਸ਼ੇਰੂ ਹਰ ਗਿਆ ਵੀਰੇ ਕਾਲੂ ਵਾਲੇ ਨੂੰ ਹਰ ਗਿਆ ਜੀ ਬੱਲੂ ਵਾਲੇ ਦਾ ਮੈਚ ਹੀ ਚੱਲੀ ਜਾਂਦਾ ਸਾਹਮਣੇ ਵੀਰੇ ਦੂਰ ਤੇ ਲੱਗਿਆ ਪਿਆ ਕੱਲੇ ਕੱਲੇ ਨੰਬਰ ਬਲੀ ਔਰ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਬੱਲੇ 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 ਔਰ ਸਾਹਮਣੇ ਵਾਹ ਜੀ ਵਾਹ ਨੈਟੀਅਰ ਵੀ ਬੜਾ ਤੇਜ਼ ਹੈ
ਤੇ ਕਿਹਦੇ ਜੱਗ ਉਹ ਵੀ ਢਾਕਰ ਕਰਾਈ ਤੁਰਿਆ ਆਉਂਦਾ ਹੈ ਖੇਡ ਦੇ ਮੈਦਾਨ ਦੇ ਅੰਦਰ ਮਿਹਨਤ ਬੋਲਦੀ ਹੈ ਉਹ ਬੱਲੇ ਹਾਂਜੀ ਦਲਵੀਰ ਵੱਲੋਂ ਕੈਨੇਡਾ ਜੀ ਵੈਲਕਮ ਬਈ ਹਾਂਜੀ ਹਾਂਜੀ ਪਹਿਲਾ ਸੈਮੀਫਾਈਨਲ ਆ ਵੀਰੇ ਦਲਵੀਰ ਵੱਲੋਂ ਕੈਨੇਡਾ ਵੈਲਕਮ ਬਈ ਜੀ ਗੁੱਡ ਮਾਰਨਿੰਗ ਵੀਰੇ ਗੁਰਪ੍ਰੀਤ ਜੀ ਸ਼ੇਰੂ ਹਰ ਗਿਆ ਵੀਰੇ ਹਰ ਗਿਆ ਜੀ ਦੁੱਲੇ ਦੀ ਵਾਰਸੀ ਨੰਬਰ 9 ਜੁੜ ਗਿਆ ਇੱਕ ਨੰਬਰ ਦਾ ਫਰਕ ਹੈ ਬੜੀ ਸਪੋਰਟ ਹੈ ਨਾਲ ਹੀ ਜਿਹੜੇ ਭਰਾਵਾਂ ਨੇ ਸਟਾਰ ਨਹੀਂ ਭੇਜੇ ਉਹ ਜ਼ਰੂਰ ਸੈਂਡ ਕਰਿਓ ਬਈ ਬਾਹਰਲੇ ਬੰਦਿਆਂ ਨੂੰ 200 ਸਟਾਰ ਜਿਹੜਾ ਫ੍ਰੀ ਹੈਗਾ ਜੀ ਇੰਡੀਆ ਵਾਲੇ ਨੂੰ 75 ਸਟਾਰ ਫ੍ਰੀ ਹੈਗੇ ਆ ਪਹਿਲੇ ਜ਼ਰੂਰ ਸੈਂਡ ਕਰਿਓ ਜੀ ਦਿਲਸਾਦ ਤਲਵੰਡੀ ਆਇਆ ਬਿਲਕੁਲ ਮਨੋਜ ਵੀਰੇ ਬਿਲਕੁਲ ਆਇਆ ਜੀ ਸ਼ੇਰੂ ਕਾਲੂ ਵਾਲੇ ਨੂੰ ਹਰ ਗਿਆ ਵੀਰੇ ਕੁਆਟਰ ਫਾਈਨਲ ਮੈਚ ਜੀ ਕਰ ਦੋ ਸ਼ੇਅਰ ਕਰ ਦੋ ਬਹੁਤ ਤਗੜਾ ਮੈਚ ਹੈ ਵੀਰੇ ਦੂਜਾ ਸੈਮੀਫਾਈਨਲ ਪਹਿਲਾ ਸੈਮੀਫਾਈਨਲ ਮੈਚ ਗੁੱਡ ਮਾਰਨਿੰਗ ਜੀ ਗੁੱਡ ਮਾਰਨਿੰਗ ਵੀਰੇ ਵੈਰੀ ਗੁੱਡ ਮਾਰਨਿੰਗ ਨਿਤਿਕ ਭਰਾ ਨੇ ਭੇਜਿਆ 75 ਸਟਾਰ ਧੰਨਵਾਦ ਜੀ ਨਿਤਿਕ ਜੀ ਬਹੁਤ ਬਹੁਤ ਧੰਨਵਾਦ ਜੀ ਸਟਾਰ ਭੇਜਣ ਵਾਸਤੇ ਕਿੰਨਾ ਜ਼ੋਰ ਲੱਗਿਆ ਪਿਆ ਮੁੰਡਿਆਂ ਦਾ ਹਲਰ ਗੱਲ ਮੁੰਡਿਆਂ ਦੀ ਵਾਕਈ ਕਹਿੰਦੇ ਜ਼ੋਰ ਲੱਗਿਆ ਮੇਰੇ ਮਿੱਤਰੋ ਵੀ ਜ਼ੋਰ ਤੇ ਜਵਾਨੀ ਹੁੰਦੇ ਉਮਰ ਆਦਾ ਖੇਡ ਪਈ ਤੇ ਇਹਦੇ ਵਿੱਚ ਹੁੰਦਾ ਯਾਰੋ ਰਾਜਪਾਲ ਵਾਗੜੀ ਹਰ ਗਿਆ ਸੀ ਵੀਰੇ ਬੱਲੂ ਵਾਲੇ ਨੂੰ ਜੀ ਲੱਗਦੀ ਹੈ ਚੰਗੀ ਜਿਹੀ ਬਾਲ ਤੇ ਲੋਕੀ ਪੈਂਦੇ ਨੱਚ ਮਿੱਤਰੋ ਵਾਲੀਬਾਲ ਦੀ ਹੋਈ ਹੈ ਤਰੱਕੀ ਰਵੀ ਹਰ ਗਿਆ ਸੀ ਵੀਰੇ ਹਰ ਗਿਆ ਸੀ ਜੀ ਗਗਨਦੀਪ ਸਿੰਘ ਨੇ ਭੇਜਿਆ ਭਰਾ ਨੇ 75 ਸਟਾਰ ਉਹਨਾਂ ਦਾ ਵੀ ਧੰਨਵਾਦ ਜੀ ਗਗਨਦੀਪ ਸਿੰਘ ਬਾਈ ਬਾਲ ਓਏ ਸੱਚਨ ਯਾਰ ਸਿਰਾ ਬਾਲ ਸਕੋਰ ਕਰਦੇ ਆ ਪਤਾ ਮੈਂ ਕਹਿਣਾ ਬਿਲਕੁਲ ਬਰਾਬਰੀ ਤੇ ਹੋਊਗਾ ਸਕੋਰ ਬਾਈ ਦਸ ਬਰਾਬਰ ਐਨ ਫਸ ਗਿਆ ਕੰਮ ਵੀਰੇ ਦਸ ਬਰਾਬਰ ਤੇ ਜੀ ਮਨਪ੍ਰੀਤ ਰੁੜਕੀ ਨੇ ਭੇਜਿਆ 75 ਸਟਾਰ ਧੰਨਵਾਦ ਜੀ ਐਨ ਦਸ ਦਸ ਬਰਾਬਰ ਹੋ ਗਏ ਵੀਰੇ ਦਸ ਬਰਾਬਰ ਜੀ 11-10 ਸੈਮੀ ਆ ਵੀਰੇ ਪਹਿਲਾ ਸੈਮੀ 11-10 ਸੀ ਵੀਰੇ ਚਲਾਓ ਵੀ ਮੈਚ ਯਾਰ ਦੂਜਾ ਸੈਮੀਫਾਈਨਲ ਆ ਵੀਰੇ ਸੈਮੀ ਪਹਿਲਾ ਸੈਮੀ ਆ ਜੀ ਸਰਵਿਸ ਕਰਨ ਦੇ ਲਈ ਸਟੀਰ ਵਾਲੇ ਪਿੰਡ ਦਾ ਸਚਿਨ ਮੇਰੇ ਮਿੱਤਰੋ ਇਹ ਮੈਚ ਆ ਬੱਲੂ ਵਾਲਾ ਸਰਬੀ ਪਰਸ ਰਾਮਕੋਟ ਵੀਰੇ ਰਾਮਕੋਟ ਤੇ ਸਚਿਨ ਆ ਸਟੀਰ ਵਾਲੀ ਤੋਂ 11-10 ਦੀ ਟੱਕਰ ਅੱਜ ਗੋਬਿੰਦਗੜ੍ਹ ਚ ਬਣਿਆ ਪਿਆ ਹੈ ਆਓ ਬੱਲੇ ਬੱਲੇ ਹੋਈ ਪਈ ਹੈ ਖੇਡ ਦੇ ਮੈਦਾਨ ਦੇ ਅੰਦਰ ਵੀ ਭੁਗਤਣੇ ਪੈਂਦੇ ਪਰਚੇ ਦੇ ਖਰਚੇ ਫੇਰ ਜਾ ਕੇ ਮਹਿਫਲਾਂ ਚ ਹੁੰਦੇ ਚਰਚੇ ਚੜ੍ਹਦੀ ਨੀ ਗੁੱਡੀ ਇਹ ਚੜ੍ਹਾਉਣੀ ਪੈਂਦੀ ਆ ਆਏਗੇ ਆਏਗੇ ਬਾਈ ਗੁਰਗਾਓਂ ਆਏਗੇ ਜੀ ਕੱਲ ਆਏਗੇ ਬਾਈ ਸਰਬੀ ਦਾ ਮੈਚ ਹੀ ਚੱਲੀ ਜਾਂਦਾ ਸਾਹਮਣੇ ਜੀ ਸਰਬੀ ਦਾ ਹੀ 12-10 ਸਰਬੀ ਦੇ 10 ਆ ਸਚਿਨ ਦੇ ਸ੍ਰੇਯ ਦੇ 12 ਨੇ ਜੀ ਚਲਾ ਦੇ ਮੈਚ ਦੂਜਾ ਦਰਸ਼ਾ ਹਮੇ ਜੀ ਨਾ ਸਚਿਨ ਕਰਨ ਦੇ ਲਈ ਚਾਰ ਬਰ ਚਾਰ ਮੈਦਾਨ ਦੇ ਅੰਦਰ ਜਗਜੀ ਬਣਾਓ ਫਿਰ ਇੱਧਰ ਹੀ ਕਰਾ ਦੀ ਜੀ ਨਿਬੜ ਗਿਆ ਸਾਹਮਣੇ ਹੁਣ ਪ੍ਰਦੀਪ ਆ ਗਿਆ ਔਰ ਜ਼ਿੰਮੇਵਾਰੀ ਕਿਹਦੇ ਸੈਂਟਰ ਦੀ ਸਾਂਭਦੀ ਆ ਖੇਡ ਦੇ ਮੈਦਾਨ ਦੇ ਅੰਦਰ ਗੁੱਡ ਮਾਰਨਿੰਗ ਜੀ ਗੁੱਡ ਮਾਰਨਿੰਗ ਵੀਰੇ ਔਰ ਗੱਲ ਟਿਕਾਣੇ ਲੱਗਦੀ ਆ ਸਰਵਿਸ ਚੇਂਜ ਹੋਈ ਆ ਮੈਂ ਜਾਣ ਵਾਲਿਆ ਹੁਣ ਦੇਖ ਵੀ ਗੱਲ ਕਿੱਥੇ ਖੜਦੀ ਆ ਲੇਟ ਹੀ ਹੋ ਜਾਂਦਾ ਕੰਮ ਵੀਰੇ ਚੱਲਿਆ ਲੇਟ ਆ ਨਿਬੜਦਾ ਲੇਟ ਆਪਾਂ ਨੂੰ ਪਤਾ ਹੀ ਹੈ ਕਿਸੇ ਨੂੰ ਹੁੰਦਾ ਬਲ ਠਿੱਬੀ
ਦੂਜਾ ਸੈਮੀ ਕਾਲੂਆਣਾ ਹਰਿਆਣਾ ਤੇ ਦਾਨੇਵਾਲ ਦਾ ਵੀਰੇ, ਦਾਨੇਵਾਲ ਚ ਕੋਚ ਆ ਜੋਧਪੁਰੀ ਆ, ਕਾਲੂਆਣੇ ਚ ਰਾਏ ਸਿੰਘ ਆ ਨਸੌਰ ਵਾਲਾ। ਸਤੀਰ ਵਾਲੀ ਸੱਚ ਗੱਲਬਾਤ, ਕਾਲੂਆਣੇ ਦਾ ਮੈਚ ਆ ਪ੍ਰਦੀਪ, ਦੂਜਾ ਸੈਮੀ ਦਾਨੇਵਾਲੇ ਨਾਲ, ਦਾਨੇਵਾਲੇ ਚ ਕੋਚ ਹੈ, ਕਾਲੂਆਣੇ ਚ ਰਾਏ ਸਿੰਘ ਨਸੌਰ ਹੈ। ਇੱਕ ਸੈਮੀ ਇੱਕ ਫਾਈਨਲ ਮੈਚ ਰਹਿ ਗਿਆ ਆਪਣੇ ਕੋਲੇ ਬਈ, ਆਹ ਮੈਚ ਤੋਂ ਬਾਅਦ ਰਵੀ ਆ ਗਿਆ ਜੀ ਨਵਾਬ ਤੋਂ, ਵੀਰੇ ਨਵਾਬ ਤੋਂ ਜੀ, ਰੂੜੇ ਵਾਲੀ ਤੋਂ। ਬਾਰੇਗਾ ਕਾਲੂ ਵਾਲੇ ਨੂੰ ਹਰ ਗਈ ਕੁਆਟਰ ਮੈਚ, ਉਰੇ ਚਾਹ ਪੂਰਾ ਕਰੀ ਜਾਂਦੇ ਆ ਲਾਉਣ। ਹਾਂਜੀ ਹਾਂਜੀ ਫਾਈਨਲ ਚ ਜਾਊ ਬਿਲਕੁਲ ਜੀ, ਮੈਨੂੰ ਲੱਗੇ ਹੁਣ ਪਬਜੀ ਚ ਚਾਹ ਪੂਰਾ ਕਰੀ ਆਉਂਦੇ ਆ ਲਾਸਟੀ ਵਾਲੇ ਪਿੰਡ ਦਾ ਸਚਿਨ ਮੇਰੇ ਮਿੱਤਰੋ, ਖੇਡਦੇ ਮੈਦਾਨ ਦੇ ਅੰਦਰ ਜਿਹੜਾ ਕਦੇ ਕਮਾਲ ਕਰ ਗਿਆ, ਨੰਬਰਾਂ ਦਾ ਬਹੁਤ ਫਰਕ ਸੀਗਾ ਪਰ ਆ ਮੁੰਡੇ ਨੇ ਔਰ ਮੇਲਾ ਲੁੱਟ ਲਿਆ ਗੋਬਿੰਦਗੜ੍ਹ ਦਾ, ਤੇ ਧੰਨ ਧੰਨ ਹੋ ਗਈ ਆ ਖੇਡਦੇ ਮੈਦਾਨ ਦੇ ਅੰਦਰ। ਆਓ ਮੇਰੇ ਮਿੱਤਰੋ ਸੁਰੇਸ਼ ਬਾਈ, ਪਾਣੀ ਦਾ ਮਾਰੋ ਜਿੰਨੀ ਸ਼ਕਤ ਬੈਠੀ ਆ, ਜੇ ਸਵਾਲ ਉਹਦਾ ਮੇਲੇ ਦਾ ਲਓ ਸਾਹਮਣੇ ਆਓ ਮਿੱਤਰਾ, ਨੰਬਰ ਦੱਸੋ ਵੀਰ ਜੀ। ਚੌਦਾਂ ਦਸ ਹੋ ਗਏ ਵੀਰੇ, ਚੌਦਾਂ ਦਸ ਜੀ, ਚੌਦਾਂ ਸਚਿਨ ਦੇ ਸੁਰੇਸ਼ ਦੇ, ਦਸ ਇੱਧਰ ਰੁਪਿੰਦਰ ਦੇ, ਪ੍ਰਦੀਪ ਦੇ, ਸਰਬੀ ਦੇ। ਓਏ ਹੋਏ ਹੋਏ ਐਨ ਅੱਗੀ ਨਿਕਲਦੀ ਹੈ ਮੈਚ ਚੋਂ, ਸਚਿਨ ਮੇਲਾ ਲੁੱਟੀ ਆਉਂਦਾ ਹੋਇਆ ਤਕੜੋ ਵੀਰ ਜੀ। ਸੈਮੀ ਆ ਵੀਰੇ, ਸੈਮੀ ਸੇਵ ਕਰ ਗਿਆ ਗਲਤੀ, ਫਾਈਨਲ ਅਜੇ ਰਹਿੰਦਾ ਦੂਜਾ ਸੈਮੀ। ਜਸਵੀਰ ਖਿੱਚੋ ਮਾੜਾ ਕੰਮ ਨੂੰ, ਪਾਵਰ ਬੈਂਕ ਵੀ ਗਈ, ਫੋਨ ਹੀ ਆ ਚਾਰਜ ਜਿਹੜਾ ਕਢਾ ਦੂ ਟਾਈਮ। ਇਹ ਨੰਬਰ ਦੱਸੋ, ਨੰਬਰ ਅਜੇ ਸੁਹਾਗ ਨੇ ਭੇਜਿਆ 75 ਸਟਾਰ, ਬਹੁਤ ਬਹੁਤ ਧੰਨਵਾਦ ਜੀ ਅਜੇ ਸੁਹਾਗ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ। ਦੂਜਾ ਸੈਮੀ ਕਾਲੂਆਣਾ ਹਰਿਆਣਾ ਤੇ ਦਾਨੇਵਾਲ ਦਾ ਵੀਰੇ, ਦਾਨੇਵਾਲੇ ਚ ਕੋਚ ਆ, ਕਾਲੂਆਣੇ ਚ ਰਾਏ ਸਿੰਘ ਨਸੌਰ ਆ। ਕੋਚ ਦਾ ਮੈਚ ਹੀ ਆ ਵੀਰੇ, ਕੋਚ ਦਾ ਮੈਚ ਹੀ ਆ ਜੀ। ਸ਼ੇਰੂ ਵਰ ਗਿਆ ਕਾਲੂਆਣੇ ਨੂੰ ਵੀਰੇ ਕੁਆਟਰ ਮੈਚ ਜੀ। ਚਲੋ ਭਰਾਵਾ, ਫੋਨ 'ਚ ਚਾਰਜ ਵੀ ਘੱਟ ਆ, ਪਾਵਰ ਬੈਂਕ ਵੀ ਗਈ, ਦੋ ਮੈਚ ਪਏ ਆ ਜੀ ਆਪਣੇ, ਡੂਢ ਘੰਟੇ ਦਾ ਕੰਮ ਪਿਆ ਤਕਰੀਬਨ। ਨਵਾਬ ਵਰ ਗਿਆ ਸੀ ਵੀਰੇ, ਹਰ ਗਿਆ ਸੀ ਜੀ ਨਵਾਬ, ਕੋਚ ਜੋਧਪੁਰੀ ਨੂੰ ਹਰ ਗਿਆ ਸੀ ਵੀਰੇ, ਦਾਨੇਵਾਲ 'ਚ ਖੇਡਦਾ ਕੋਚ। ਬੰਦਾ ਨੇ ਉੱਚਾ ਥੋੜਾ ਥਾਣਾ ਲੇਪਾ
ਪਟਾਕੇ ਪੂਰੇ ਵੀਰੇ ਪਟਾਕੇ ਪੂਰੇ ਮੇਰਾ ਵੀਰ ਬਣ ਕੇ ਜਲਦੀ ਇੱਕ ਨੰਬਰ ਗਰਾਊਂਡ ਦੇ ਅੰਦਰ ਖੜੋ ਜਲਦੀ ਨਾਲ ਲੈ ਖੜੋ ਭਰਾ ਬਣ ਗਏ ਕੋਈ ਮਾੜਾ ਮੋਟਾ ਫੌਲ ਦਾ ਚੱਕਰ ਆ ਲਾਰੀ ਵੀਰੇ ਫੌਲ ਫੂਲ ਦਾ ਚੱਕਰ ਆ ਕੋਈ ਨਾ ਨਾ ਖੇਡੇ ਨਹੀਂ ਨਹੀਂ ਫਾਈਨਲ ਹੈ ਨੀ ਵੀਰੇ ਪਹਿਲਾ ਸੈਮੀ ਆਏ ਤਾਂ ਕੋਮਨ ਹੋ ਗਿਆ ਮੇਰੇ ਹਿਸਾਬ ਨਾਲ ਪੈਂਟ ਬਾਈ ਕੋਮਨ ਹੋ ਗਿਆ ਜੀ ਕੋਮਨ 14-10 ਤੇ ਆ ਮੇਰੇ ਹਿਸਾਬ ਨਾਲ ਕੰਮ ਪੰਦਰਾਂ ਦਸ ਕੋਮਨ ਹੋ ਗਿਆ ਪੈਂਟ ਮੇਰੇ ਹਿਸਾਬ ਨਾਲ ਪੰਦਰਾਂ ਦਸ ਆ ਮੇਰੇ ਪੰਦਰਾਂ ਦਸ ਤੋਂ ਕੋਮਨ ਆ ਪੈਂਟ ਜੀ ਇਹ ਪੰਦਰਾਂ ਦਸ ਲਓ ਮੇਰੇ ਮਿੱਤਰੋ ਬੱਲੇ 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 ਬੱਲੇ
ਲਾਓ ਸਮਣ ਉਧਰਲੇ ਪਾਸੇ ਟੱਕਰ ਹੋ ਗਈ ਹੈ। ਆਓ ਸ਼ੇਰ ਵਾਲੀ ਤੇ ਤਿਆਰੀ ਫੜ ਲਾ ਵੀਰਿਆ, ਆਓ ਬੱਲੇ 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 ਸ਼ੇਰ ਆਊਟ ਬਾ, ਲਾਸਟ ਪੁਆਇੰਟ ਆ ਗਿਆ ਵੀਰੇ, ਲਾਸਟ ਪੁਆਇੰਟ ਆ ਗਿਆ ਜੀ ਉਧਰ ਰਾਮਕੋਟ ਦੀ ਨੀਂਦ ਦਾ। ਤੇ ਸੂਰ ਦੇ ਉਤਾਰ ਚ ਪੈ ਗਿਆ ਵੀ ਇੱਕ ਬੱਚਾ ਚ ਰੱਖ ਲਈ ਹੱਥ ਤੇਰੇ ਮੋਢੇ, ਲਾਸਟ ਪੁਆਇੰਟ ਆ ਗਿਆ ਉਧਰ ਵੀਰੇ, ਗੋਡਾ ਰੱਖ ਬੈਠੀ ਆ ਖੱਬੇ ਗੋਡੇ ਦੇ, ਤੈਨੂੰ ਰਾਹ ਦੇਣਾ ਸਾਰਿਆ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਤੇਰੀ ਹਿੱਕ ਦੇ ਦੀਵਾ ਨਾ ਵਾਲਿਆ, ਦੂਜਾ ਸੈਮੀ ਕਾਲੂਆਣਾ ਤੇ ਦਾਨੇ ਵਾਲਾ ਵੀਰੇ, ਦਾਨੇ ਵਾਲੇ ਦੇ ਕੋਚ ਉਹ ਫੁਰੀਆ ਖੇਡਦਾ ਕਾਲੇ ਕਾਲੂਆਣੇ ਤੇ ਰਾਏ ਸਿੰਘ ਨਥੌਰ, ਦੂਜਾ ਸੈਮੀ ਬੜਾ ਕੁਝ ਹੋ ਸਕਦਾ ਆ, ਮੈਚ ਦੀ ਤਰ੍ਹਾਂ ਪਟਾਕੇ ਹੀ ਪੈਣਗੇ। ਕਾਲੂਆਣੀਆਂ ਨੇ ਵੀ ਤਕੜੀ ਟੀਮ ਸ਼ੇਰੂ ਵਰਗੇ ਹਰਾਏ ਆ। ਸਵਾਦ ਵਾਲੀਵਾਲ ਦਾ, ਓ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਵੀ ਹੀਰ ਮੌਸਮ ਹੀ ਕੋਲ ਚੇਂਜ ਹੋ ਗਿਆ, ਅੱਜ ਤਾਂ ਠੰਡ ਲੱਗਣ ਲੱਗਦੀ ਰੱਬ ਨੇ, ਕੋਈ ਜਗੀਰ ਨਹੀਂ ਹੁੰਦੀ, ਸ਼ੀਸ਼ੇ ਅੱਗੇ ਮੈਂ ਹੁੰਦਾ ਵਿੱਚ ਮੇਰੀ ਤਸਵੀਰ ਨਹੀਂ ਹੁੰਦੀ। ਲਓ ਜੀ ਚੇਂਜ ਹੋ ਗਈ 10 16 ਤੋਂ ਬਈ 10 ਲਾਸਟ, ਦੌਲਤ ਐਨੀ ਅਮੀਰ ਨਹੀਂ ਹੁੰਦੀ ਬੰਦੇ ਨੂੰ ਕੁਛ ਕਰ ਦੇਵੇ, ਦੌਲਤ ਆਪ ਅਮੀਰ ਨਹੀਂ ਹੁੰਦੀ। ਲਓ ਸਰਵਿਸ ਚੇਂਜ ਹੋ ਗਈ ਆ ਤੇ ਬੱਲੂ ਵਾਲੇ ਵਾਲਿਆ ਹੁਣ ਤੇ ਸਮੈਸ਼ਾਂ ਬਾਲਾਂ ਮਾਰਨੀਆਂ ਪੈਣਾ, 10 16 ਜੀ 10 16 ਲਾਉਣਾ ਪੈਣਾ, ਗੱਲ ਕਿੱਥੇ ਪੁੱਗਦੀ ਆ। 11 16 ਹੋ ਗਏ, 11 16 11 ਸ਼ਾਸਤਰੀ ਨਹੀਂ ਆਇਆ ਵੀਰੇ, ਨਹੀਂ ਆਇਆ ਜੀ, ਖੇਡ ਦੀ 11 16 ਬੱਲੂ ਵਾਲੀਆਂ ਕਹਿਆ ਵੀ ਤੂੰ ਜਿਹੜੇ ਰਾਹ ਤੇ ਤੁਰਨਾ ਤੈਨੂੰ ਉੱਥੇ ਟੱਕਰਾਂਗੇ ਜਿਹੜੇ ਮੋੜ ਤੇ ਮੋੜਨਾ। ਉਹ ਬਾਲ ਓਏ ਸਰਬੀ ਸਰਾ ਬਾਲ ਯਾਰ, 12 16 ਹੋ ਗਏ, 12 16 ਵੀਰੇ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। 12 16 ਜਿਹੜੇ ਭਰਾਵਾਂ ਨੇ ਸਟਾਰ ਨਹੀਂ ਜੀ ਭੇਜਿਓ ਜ਼ਰੂਰ ਭੇਜੋ ਬਾਈ, ਫ੍ਰੀ ਵਾਲੇ ਸਟਾਰ ਸਾਰੇ ਭਰਾਵਾਂ ਨੂੰ 75 ਸਟਾਰ ਫ੍ਰੀ ਮਿਲਦੇ ਆ ਜੀ, ਬਾਹਰ ਲਿਆਂ ਨੂੰ 200 ਡਾਲਰ ਸਟਾਰ, ਸਾਰੇ ਭਰਾ ਜ਼ਰੂਰ ਭੇਜਿਓ ਜੀ। 11 ਤੋਂ 12 12 16 ਹੋ ਗਏ ਵੀਰੇ, 12 16 ਪਹਿਲਾ ਸੈਮੀ ਆ ਜੀ, ਟੱਕਰ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਹੋਈ ਆ। ਲਓ ਸੁਰੇਸ਼, ਲਓ ਜੱਸਾ ਨਹੀਂ ਸੀ ਆਇਆ ਵੀਰੇ, ਨਹੀਂ ਸੀ ਆਇਆ ਜੀ। 13 16 ਹੋ ਗਏ, 13 16 13 16 ਦੀ ਸਰਬੀ ਦਾ ਮੈਚ ਹੀ ਆ ਵੀਰੇ, ਸਰਾ ਮੈਚ ਯਾਰ। 13 16 ਗੁਰਪ੍ਰੀਤ ਭਰਾ ਨੇ ਭੇਜਿਆ 75 ਸਟਾਰ, ਧੰਨਵਾਦ ਜੀ ਗੁਰਪ੍ਰੀਤ ਬਾਈ ਜੀ। ਹੁਣ ਨੰਬਰ ਜੁੜਦਾ, ਹਰਮਨ ਹਰ ਗਿਆ ਸੀ ਵੀਰੇ, ਉਹ ਜੱਗ ਹਰਪ੍ਰੀਤ ਮਾਨ ਹੈਰੀ ਨੇ ਭੇਜਿਆ 75 ਸਟਾਰ, ਉਹਨਾਂ ਦਾ ਧੰਨਵਾਦ ਜੀ ਹਰਪ੍ਰੀਤ ਮਾਨ ਹੈਰੀ ਬਾਈ। ਸਿਰਾ ਮੈਚ ਆ ਬਾਈ, ਕਰ ਦੋ ਸ਼ੇਅਰ ਵੀ ਜੀ। 14 16 14 16 ਸਿਰਾ ਮੈਚ, 14 16 ਬਾਈ, 14 16 ਤੇ 16 14 ਤੇ 16 ਦੀ ਟੱਕਰ, ਜਿਹੜੀ ਦੂਜੀ ਟੀਮ ਰਾਮਕੋਟ ਦੀ ਐਵਰੇ ਸੱਜਣ ਖੇਡਦਾ ਸਤੀਰ ਵਾਲੀ ਤੋਂ, 14 16 ਸੁਰੇਸ਼ ਤੇ ਸਜਣ ਗੰਗਾ ਆਊਟ ਬਾਲ, 16 14 ਚ ਸਤੀਰ ਵਾਲੇ ਪੜਦਾ ਕਿੰਨਾ ਜ਼ੋਰ ਲੱਗਿਆ ਪਿਆ ਗੇਂਦ ਪੈਣ ਜਿਹੜੇ ਜਿਹੜੇ ਕਹਿੰਦੇ ਆ ਲਾਸਟ ਆ ਜੀ ਉਧਰ ਲਾਸਟ, ਇਧਰ 14 16 14 ਤਾੜੀ ਦਾ ਮਾਰੋ ਜ਼ੋਰਦਾਰ ਫਿਰ, ਸਵਾਦ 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 ਦੁਨੀਆ ਸਵਾਦ ਭਾਉਂਦੀ ਆ ਔਰ ਸਵਾਦ ਮੇਲਿਆਂ ਦੇ ਆ। ਸਚਿਨ ਕਹਿੰਦੇ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਜਾਂ ਜਿਉਣ ਵਾਲਾ ਵਾਪਸੀ ਕਰਦਾ ਜਾਂ ਫਿਰ ਔਰ ਸਰਬੀ ਬੱਲੇ ਬੱਲੇ ਕਰਾਉਂਦਾ, ਔਰ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਧੰਨ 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 ਹੋ ਗਈ ਆ ਔਰ ਸਾਹਮਣੇ ਉਹ ਬੱਲੇ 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 ਹੋ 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 ਲਓ ਸਾਹਮਣੇ, ਵਾਹ ਜੀ ਵਾਹ ਕਿੰਨਾ ਜ਼ੋਰ ਲੱਗਿਆ ਪਿਆ ਔਰ ਮੇਰੇ ਮਿੱਤਰੋ ਉਧਰ ਮੁੜਕੋ ਮੁੜਕੀ ਹੋ ਗਿਆ ਲੱਗਾ ਜ਼ੋਰ ਚੋਪਰਾ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਪਰਾ ਦਾ, ਚੜੀ ਜਵਾਨੀ ਅਰਪ ਖੂਨ ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮਦਾਨੋ ਡਰ ਕੇ ਨਹੀਂ ਭੱਜਦੇ, ਔਰ ਰਾਜੇ ਖੇਲੇ ਮਰਦ ਮਦਾਨੋ ਡਰ ਕੇ ਨਹੀਂ ਭੱਜਦੇ। ਨੰਬਰ ਜੁੜਦਾ ਆ ਸਰਵਿਸ ਚੇਂਜ ਹੁੰਦੀ ਆ ਇਹਦੇ ਫੈਸਲੇ ਹੋ ਜਾਣਗੇ ਗੋਬਿੰਦਗੜ ਵਾਲਿਓ, ਦੇਖੋ ਕਿੰਨਾ ਜ਼ੋਰ ਲੱਗਿਆ, ਕਰ ਦੋ ਸ਼ੇਅਰ ਵੀ ਕਰ ਦੋ ਵੀਰੇ, 16 ਤੇ 14
ਜੋਰਦਾਰ ਔਰ ਮੇਰੇ ਮਿੱਤਰੋ ਵੀ ਹੌਸਲੇ ਨਾਲ ਰਾਮ ਰਾਮ ਬਾਈ ਜੀ ਰਾਮ ਰਾਮ ਬਾਈ ਆਖੇ ਗੋਡਿਆਂ ਨੇ ਪਿੰਡ ਵਾਲਾ ਮਾਨ ਸੋਹਣਿਆ ਲੱਖਾਂ ਦੇ ਕਰੋੜਾਂ ਵਿੱਚ ਖੜਾ ਦਿਖਦਾ ਵੱਖਰੀ ਪਛਾਣ ਖਾਲਸੇ ਦਲੇਰ ਦੀ ਜੰਗਲਾਂ ਦੇ ਪੈਂਦੇ ਆ ਕਾਨੂੰਨ ਸਿੱਖਣੇ ਦੱਬੀ ਦੀ ਨੀ ਪੈਰ ਕਦੇ ਭੁੱਖੇ ਸ਼ੇਰ ਦੀ ਉਹ ਦੱਬੀ ਦੀ ਨੀ ਪੈਰ ਕਦੇ ਭੁੱਖੇ ਸ਼ੇਰ ਦੀ ਸ੍ਰੇਸ਼ ਬੜਕ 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 ਬਾਲਾ ਮਾਰਦੇ ਆ ਮੁੰਡੇ ਆਓ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਲਓ ਸਾਹਮਣੇ ਸਜਣ ਫੇਰ ਆ ਗਿਆ ਹੈ ਲਓ ਸਾਹਮਣੇ ਆਓ ਮੇਰੇ ਮਿੱਤਰੋ ਬੱਲੇ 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 ਲਓ ਸਾਹਮਣੇ ਨੰਬਰ ਜੁੜਦਾ ਜਾਂ ਸਰਵਿਸ ਚੇਂਜ ਹੁੰਦੀ ਆ ਖੇਡ ਦੇ ਬੱਲੇ ਬੱਲੇ ਲਓ ਜੀ ਫੇਰ ਚੇਂਜ ਹੋ ਗਈ ਚੌਦਾਂ ਸੋਲਾਂ ਤੋਂ ਚੌਦਾਂ ਸੋਲਾਂ ਚ ਚੌਦਾਂ ਤੇ ਸੋਲਾਂ ਚ ਚੌਦਾਂ ਸੋਲਾਂ ਚ ਸੋਲਾਂ ਚੌਦਾਂ ਤੇ ਸੋਲਾਂ ਦੀ ਟੱਕਰਾਂ ਮੇਰੇ ਮਿੱਤਰੋ ਦੋ ਪੁਆਇੰਟਾਂ ਦਾ ਫਰਕ ਆ ਦੇ ਬਾਈ ਜਿਹੜੇ ਜਿਹੜੇ ਕਹਿੰਦੇ ਮੁੰਡੇ ਬੱਲੂਆਣੇ ਵਾਲੇ ਸ਼ੇਅਰ ਕਰੀ ਚਲੋ ਸ਼ੇਅਰ ਵੀਰੇ ਚੌਦਾਂ ਸੋਲਾਂ ਵਧੀਆ ਵਧੀਆ ਸੱਤਾਂ ਚੱਕ ਲਾ ਕਨੇਡਾ ਵਧੀਆ ਬਈ ਓਕੇ ਰਿਪੋਰਟ ਰਣਜੀਤ ਕਿਹੜਾ ਪਿੰਡ ਆਪਣਾ ਵੀਰੇ ਪਿੰਡ ਕਿਹੜਾ ਆਪਣਾ ਰਣਜੀਤ ਬਈ ਓਏ ਲਾਸਟ ਪੁਆਇੰਟ ਲਾਸਟ ਪੁਆਇੰਟ ਸਾਡੀ ਕੁੰਨੀ ਚ ਜ਼ਰੂਰ ਫੇਰਾ ਪਾਉਣਗੇ ਅਸੀਂ ਕੱਚਾ ਦੁੱਧ ਰੱਖਿਆ ਸੀ ਕਾੜ ਕੇ ਤੇ ਸੱਜਣ ਗਵਾਂਢੋਂ ਮੁੜ ਗਏ ਅਸੀਂ ਚਾਦਰਾਂ ਵੀ ਛੋਂਦੇ ਰਹਿ ਗਏ ਝਾੜ ਕੇ ਚੱਕਲਾ ਪਾਉਣ ਤਲਵੰਡੀ ਵਾਲਿਆ ਲਓ ਜੀ ਜਿੱਤ ਚੁੱਕੀ ਆ ਰਾਮਕੋਟ ਦੀ ਟੀਮ ਰੇ ਫਾਈਨਲ 'ਚ ਪਹੁੰਚ ਚੁੱਕੀ ਆ ਰਾਮਕੋਟ ਬਹੁਤ ਤਕੜਾ ਖੇਡੀਆਂ ਦੋਨੋਂ ਟੀਮਾਂ ਐਂਡ ਗੱਲਬਾਤ ਮੈਚ ਲੱਗਿਆ ਵੀਰੇ ਦੂਜਾ ਸੈਮੀਫਾਈਨਲ ਮੈਚ ਦਿਖਾਵਾਂਗੇ ਕੋਚ ਜੋਧਪੁਰੀਏ ਦਾ ਆਉਣਾ ਰਾਜ ਸਿੰਘ ਨਥੌਰ ਨਾਲ ਕਾਲੂਆਣਾ ਹਰਿਆਣਾ ਤੇ ਦਾਨੇਵਾਲ ਦਾਨੇਵਾਲ 'ਚ ਕੋਚ ਜੋਧਪੁਰੀ ਆ ਦੂਜਾ ਸੈਮੀ ਦਿਖਾਉਣਾ ਵੀਰੇ ਉਹ ਵੀ ਖੜਕੇ ਹੀ ਲੱਗਣਾ ਬਈ ਜੋਧਪੁਰੀ ਦਾ ਮੈਚ ਆ ਰਾਜ ਸਿੰਘ ਨਥੌਰ ਨਾਲ ਵੀਰੇ ਕਿੰਨੀ ਕੁ ਬੈਟਰੀ ਬੂਟਰੀ ਹੁਣ ਆਪਣੇ ਕੋਲੇ ਸ਼ੇਰੂ ਹਰ ਗਿਆ ਸੀ ਵੀਰੇ ਹਰ ਗਿਆ ਸੀ ਕਾਲੂ ਵਾਲੇ ਨੂੰ ਹਰ ਗਿਆ ਸੀ ਵੀਰੇ ਸ਼ੇਰੂ